ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਉੱਦਾਂ ਤਾਂ ਅਕਸਰ ਅਸੀਂ ਪੋਲੀਟਿਕਸ ਦੀ ਗੱਲ ਕਰਦੇ ਹਾਂ, ਬ੍ਰੇਕਿੰਗ ਨਿਊਜ਼, ਵੱਡੀ ਹੈਡਲਾਈਨਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਥੋੜ੍ਹੀ ਜਿਹੀ ਉਹ ਵੀ ਦੱਸਾਂਗੇ, ਇੱਕ ਬਹੁਤ ਵੱਡੀ ਹੈਡਲਾਈਨ ਲੈ ਕੇ ਹਾਜ਼ਰ ਹੋਏ ਹਾਂ। ਬਟ ਮੈਂ ਡਿਸਕਲੇਮਰ ਦੇਣਾ ਚਾਹੁੰਦੀ ਹਾਂ, ਇਹ ਪੋਲੀਟਿਕਸ ਦੇ ਨਾਲ ਜੁੜੀ ਹੋਈ ਨਈ ਖਬਰ ਹੈਗੀ। ਇਹ ਅਸੀਂ ਕਹਿ ਸਕਦੇ ਹਾਂ ਵਰਲਡ ਹਿਸਟਰੀ ਦਾ ਸ਼ਾਇਦ ਨਵਾਂ ਜੋ ਚੈਪਟਰ ਲਿਖਣ ਜਾ ਰਿਹਾ ਹੈ, ਕਰੰਟਲੀ ਲਿਖਿਆ ਜਾ ਰਿਹਾ ਹੈ, ਉਹਨੂੰ ਲੈ ਕੇ ਇਹ ਸਟੋਰੀ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਮੇਰੀ ਲਾਈਫ ਟਾਈਮ ਦੇ ਵਿੱਚ ਆਰਗਿਊਬਲੀ ਸਭ ਤੋਂ ਤੁਸੀਂ ਕਹਿ ਲਓ ਵੱਡੀ ਟੈਕਨੋਲੋਜੀਕਲ ਐਡਵਾਂਸਮੈਂਟ ਜਾਂ ਡਿਸਰਪਟਿਵ ਟੈਕਨੋਲੋਜੀ ਵੀ ਤੁਸੀਂ ਕਹਿ ਸਕਦੇ ਹੋ, ਉਹ ਇੰਟਰਨੈਟ ਦੀ ਕ੍ਰੀਏਸ਼ਨ ਸੀਗੀ। ਜਦੋਂ ਮੈਂ ਛੋਟੀ ਬੱਚੀ ਸੀ ਉਸ ਟਾਈਮ ਇੰਟਰਨੈਟ ਕਿਸੇ ਨੂੰ ਨਹੀਂ ਪਤਾ ਸੀ, ਸ਼ਾਇਦ अर्ਲੀ ਸਟੇਜਸ ਦੇ ਵਿੱਚ ਐਗਜ਼ਿਸਟ ਕਰਦਾ ਸੀ। ਈਮੇਲ ਬਹੁਤ ਹੀ ਸਿੰਪਲੀਫਾਈਡ ਈਮੇਲ ਸਿਰਫ ਕੁਝ ਰਿਸਰਚਰਸ ਐਂਡ ਸਾਇੰਟਿਸਟ ਦੇ ਅੱਗੇ ਪਿੱਛੇ ਜਾਂਦੀ ਸੀ ਜਿਨ੍ਹਾਂ ਨੇ ਇਹ ਟੈਕਨੋਲੋਜੀ ਬਣਾਈ। ਬਟ ਇੰਟਰਨੈਟ ਨਹੀਂ ਐਗਜ਼ਿਸਟ ਕਰਦਾ ਸੀ, ਸਮਾਰਟਫੋਨਸ ਨਹੀਂ ਐਗਜ਼ਿਸਟ ਕਰਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਬੱਚੀ ਸੀ ਤਦ ਪੇਜਰਸ ਦਾ ਜ਼ਮਾਨਾ ਸੀ, ਜਾਂ ਤੁਹਾਨੂੰ ਪੇਜ ਆਉਂਦੀ ਸੀ, ਤੁਸੀਂ ਜਾ ਕੇ ਪੇ ਫੋਨ ਰਾਹੀਂ ਕਾਲ ਬੈਕ ਕਰਦੇ ਸੀ ਨੰਬਰ ਨੂੰ, ਜਾਂ ਕਾਲ ਫਾਰਵਰਡਿੰਗ। ਫਿਰ ਉਹ ਵੱਡੇ ਵੱਡੇ ਸੈੱਲਫੋਨ ਆਏ ਜਿਨ੍ਹਾਂ 'ਤੇ ਸਿਰਫ ਨੰਬਰਸ ਹੁੰਦੇ ਸੀ, ਅਤੇ ਅੱਜ ਦੀ ਡੇਟ ਦੇ ਵਿੱਚ ਸੈੱਲਫੋਨ 'ਤੇ ਬਟਨ ਵੀ ਨਹੀਂ ਹੁੰਦੇ, ਰਾਈਟ। ਸੋ ਇਹ ਜੋ ਟੈਕਨੋਲੋਜੀ ਪਿਛਲੇ ਤੁਸੀਂ ਕਹਿ ਲਓ 20-25 ਸਾਲਾਂ ਦੇ ਵਿੱਚ ਅੱਗੇ ਵਧੀ ਹੈ, ਇਹਦੇ ਨਾਲ ਪੂਰੀ ਦੁਨੀਆ ਦਾ ਇੱਕ ਡਾਇਰੈਕਸ਼ਨ ਚੇਂਜ ਹੋਈ ਹੈ। ਕਈ ਲੋਕੀ ਇਹੋ ਜਿਹੀ ਟੈਕਨੋਲੋਜੀਕਲ ਐਡਵਾਂਸਮੈਂਟਸ ਨੂੰ ਡਿਸਰਪਟਿਵ ਟੈਕਨੋਲੋਜੀ ਵੀ ਕਹਿੰਦੇ ਹੈ ਕਿ ਇੱਕ ਵਰਲਡ ਆਰਡਰ ਸੀਗਾ, ਉਹਨੂੰ ਇਸ ਟੈਕਨੋਲੋਜੀ ਨੇ ਆ ਕੇ ਹਿਲਾਤਾ। ਸੋ ਜਦੋਂ ਅਸੀਂ ਡਿਸਰਪਟਿਵ ਟੈਕਨੋਲੋਜੀ ਦੀ ਗੱਲ ਕਰਦੇ ਹਾਂ ਜਾਂ ਚੀਜ਼ਾਂ ਪ੍ਰੋਗਰੈਸ ਹੋ ਰਹੀਆਂ ਇੱਕ ਡਾਇਰੈਕਸ਼ਨ ਦੇ ਵਿੱਚ, ਉਹਨਾਂ ਨੂੰ ਕੰਪਲੀਟਲੀ ਅਪ ਐਂਡ ਕਰਨ ਵਾਲੀ ਇਹੋ ਜਿਹੀ ਕੋਈ ਟੈਕਨੋਲੋਜੀ ਅੱਗੇ ਆਉਂਦੀ ਹੈ, ਦੈਨ ਡੈਫੀਨੇਟਲੀ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹਦੇ ਬਾਰੇ ਅਸੀਂ ਕਿੰਨੀ ਵਾਰੀ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ, ਇੱਕ ਇਹੋ ਜਿਹੀ ਹੀ ਟੈਕਨੋਲੋਜੀ ਸਾਬਿਤ ਹੋ ਰਹੀ ਹੈ। ਇਨਫੈਕਟ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਕਈ ਲੋਕਾਂ ਨੇ ਇਹੋ ਜਿਹਾ ਦਰਜਾ ਦਿੱਤਾ ਹੈ ਕਿ ਜਿਸ ਤਰ੍ਹਾਂ ਇੰਟਰਨੈਟ ਦੀ ਕ੍ਰੀਏਸ਼ਨ ਦੇ ਨਾਲ ਪੂਰੀ ਦੁਨੀਆ ਦਾ ਰਾਹ ਬਦਲ ਗਿਆ, ਉਸੇ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਇਹੋ ਜਿਹੀ ਟੈਕਨੋਲੋਜੀ ਹੈ ਜਿਹਦੀ ਕ੍ਰੀਏਸ਼ਨ ਦੇ ਨਾਲ ਪੂਰੀ ਦੁਨੀਆ ਦਾ ਫਿਊਚਰ ਬਦਲ ਸਕਦਾ ਹੈ। ਸਵਾਲ ਤਾਂ ਇਹੀ ਉੱਠਦਾ ਹੈ ਕਿ ਇਹ ਫਿਊਚਰ ਚੰਗੇ ਲਈ ਜਾਂ ਮਾੜੇ ਲਈ ਬਦਲੂਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਦੋ ਵੱਡੇ ਸਕੂਲਸ ਆਫ ਥਾਟ ਹੈਗੇ, ਜੋ ਤੁਸੀਂ ਕਹਿ ਸਕਦੇ ਹੋ। ਇੱਕ ਪਾਸਾ ਸੋਚਦਾ ਹੈ ਕਿ ਇਸ ਟੈਕਨੋਲੋਜੀ ਦੇ ਨਾਲ ਰੈਗੂਲੇਸ਼ਨਸ ਆਉਣੀਆਂ ਚਾਹੀਦੀਆਂ, ਕੰਟਰੋਲ ਆਉਣਾ ਚਾਹੀਦਾ ਹੈ, ਟਰਾਂਸਪੈਰੈਂਸੀ ਮੋਨੀਟਰਿੰਗ ਆਉਣੀ ਚਾਹੀਦੀ ਹੈ। ਇਸ ਟੈਕਨੋਲੋਜੀ ਨੂੰ ਇੱਕ ਕਮਿਊਨਿਟੀ, ਇੱਕ ਸੋਸ਼ਲ ਤੌਰ 'ਤੇ, ਇੱਕ ਨੋਨ ਪ੍ਰੋਫਿਟ ਤੌਰ 'ਤੇ ਅੱਗੇ ਵਧਾਉਣਾ ਚਾਹੀਦਾ ਹੈ ਤਾਂ ਕਿ ਇਹਦੇ ਨਾਲ ਹਿਊਮੈਨਿਟੀ ਨੂੰ ਨਾ ਕੋਈ ਖਤਰਾ ਹੋਏ। ਇਨਫੈਕਟ ਇਸ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜੋ ਗ੍ਰੈਂਡਫਾਦਰ ਹੈ, ਜਿਸ ਸਾਇੰਟਿਸਟ ਨੇ ਇਸ ਟੈਕਨੋਲੋਜੀ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ ਹੈ, ਉਹਨੇ ਆਪ ਰੀਸੈਂਟਲੀ ਇੱਕ ਓਪਨ ਲੈਟਰ ਲਿਖੀ ਸੀ ਕਿ ਉਹ ਇਸ ਇੰਡਸਟਰੀ ਤੋਂ ਬੇਸਿਕਲੀ ਰਿਟਾਇਰ ਹੋ ਰਿਹਾ ਹੈ ਐਂਡ ਉਹਨੂੰ ਬਹੁਤ ਕੰਸਰਨਸ ਹਨ ਜਿਸ ਤੇਜ਼ੀ ਦੇ ਨਾਲ ਇਸ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ। ਕੋਈ ਚੈੱਕ ਨਹੀਂ ਇਹਦੇ ਉੱਤੇ, ਕੋਈ ਸੇਫਗਾਰਡਸ ਨਹੀਂ ਪਾਏ ਜਾ ਰਹੇ ਜਿਹਦੇ ਨਾਲ ਅੱਗੇ ਜਾ ਕੇ ਹਿਊਮੈਨਿਟੀ ਨੂੰ, ਇਨਸਾਨੀਅਤ ਨੂੰ ਕੋਈ ਖਤਰਾ ਨਾ ਹੋਏ। ਇਹ ਤਾਂ ਚਲੋ ਇੱਕ ਪਾਸਾ ਹੋ ਗਿਆ। ਦੂਜੇ ਪਾਸੇ ਜੋ ਦੂਜੀ ਸਕੂਲ ਆਫ ਥਾਟ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ, ਉਹ ਇਹ ਸੋਚਦੀ ਹੈ, ਇਹ ਮੇਨਟੇਨ ਕਰਦੀ ਹੈ ਕਿ ਇਹ ਟੈਕਨੋਲੋਜੀ ਨੂੰ ਜਿੰਨੀ ਤੇਜ਼ੀ ਤੋਂ ਤੇਜ਼ੀ ਵਰਤਿਆ ਜਾਏ, ਇਹਨੂੰ ਜਿੰਨੇ ਖੁੱਲ੍ਹੇ ਤੌਰ 'ਤੇ ਲੋਕਾਂ ਤੱਕ ਐਕਸੈਸ ਦਿੱਤਾ ਜਾਏ, ਜਿੰਨੀ ਕਮਰਸ਼ੀਅਲ ਇਹਦੇ ਵਿੱਚ ਕੈਪੀਟਲ ਪਾਈ ਜਾਏ, ਉਨਾ ਹੀ ਬੈਨੀਫਿਟ ਇਨਸਾਨੀਅਤ ਨੂੰ ਹੋ ਸਕਦਾ ਹੈ, ਗਲੋਬਲ ਇਕੋਨਮੀ ਨੂੰ ਹੋ ਸਕਦਾ ਹੈ, ਗਲੋਬਲ ਐਡਵਾਂਸਮੈਂਟ ਨੂੰ ਹੋ ਸਕਦਾ ਹੈ। ਕਿ AI ਟੈਕਨੋਲੋਜੀ ਇਹੋ ਜਿਹੀ ਚੀਜ਼ ਹੈ ਜੋ ਡਾਕਟਰਸ ਨੂੰ ਹੈਲਪ ਕਰ ਸਕਦੀ ਹੈ, ਮਿਲਟਰੀ ਨੂੰ ਹੈਲਪ ਕਰ ਸਕਦੀ ਹੈ, ਡੇ ਟੂ ਡੇ ਲਾਈਫ ਦੇ ਵਿੱਚ ਕਿੰਨੇ ਬਿਜ਼ਨਸ ਸੈਕਟਰਸ ਹਨ ਜਿਨ੍ਹਾਂ ਦੇ ਵਿੱਚ ਉਹ ਮਦਦ ਕਰ ਸਕਦੀ ਹੈ। ਕਿ ਇਸ ਟੈਕਨੋਲੋਜੀ ਨੂੰ ਇੱਕਦਮ ਖੁੱਲ੍ਹੀ ਛੂਟ ਦੇ ਦੇਣੀ ਚਾਹੀਦੀ ਹੈ। ਇਹਦੇ ਕਰਕੇ ਕੀ ਕੁਝ ਹੋਰ ਪ੍ਰੋਗਰੈਸ ਹੋ ਸਕਦਾ ਹੈ ਵਰਲਡ ਹਿਸਟਰੀ ਦੇ ਵਿੱਚ। ਇਹ ਜੋ ਡਿਬੇਟਸ ਹੈਗੀਆਂ, ਜੋ ਇਹ ਦੋ ਪਾਸੇ ਹੈਗੇ ਇਸ ਕਨਵਰਸੇਸ਼ਨ ਦੇ, ਇਹਨਾਂ ਦੀ ਤੁਸੀਂ ਕਹਿ ਲਓ ਇੱਕ ਬਹੁਤ ਵੱਡੀ ਐਗਜ਼ਾਮਪਲ ਕੁਝ ਦਿਨਾਂ ਦੇ ਵਿੱਚ ਸੈੱਟ ਕੀਤੀ ਗਈ।
ਇਨ ਫੈਕਟ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਆਉਂਦੀ ਹੈ, ਇੱਕ ਕੰਪਨੀ, ਇੱਕ ਐਂਟਿਟੀ OpenAI, ਜਿਨ੍ਹਾਂ ਦਾ ਪ੍ਰੋਡਕਟ ਚੈਟ GPT, ਸ਼ਾਇਦ ਤੁਸੀਂ ਸੁਣਿਆ ਹੋਣਾ ਹੈ, ਇਸ ਕਨਵਰਸੇਸ਼ਨ ਨੂੰ ਲੀਡ ਕਰ ਰਿਹਾ ਹੈ। OpenAI ਦੇ ਵਿੱਚ ਇੱਕ ਬਹੁਤ ਹੀ ਤੁਸੀਂ ਕਹਿ ਲਓ ਟਸਮਸ ਹਲਚਲ ਹੋਈ ਇਸ ਪਿਛਲੇ ਵੀਕਐਂਡ ਦੇ ਵਿੱਚ। ਇਨ ਫੈਕਟ ਫਾਊਂਡਰ ਐਂਡ CEO ਆਫ OpenAI ਸੈਮ ਆਲਟਮੈਨ ਨੂੰ ਆਪਣੀ ਕੁਰਸੀ ਤੋਂ ਕੱਢਿਆ ਗਿਆ। ਐਂਡ ਇਹ ਖਬਰ ਇੰਨੀ ਅਚਾਨਕ ਸੀਗੀ ਕਿ ਉਨ ਇਨਵੈਸਟਰਸ ਨੂੰ ਵੀ ਨਹੀਂ ਪਤਾ ਲੱਗਿਆ 1 ਮਿੰਟ ਤੱਕ, ਪਹਿਲੇ ਤੱਕ, ਜਦੋਂ ਤੱਕ ਇਹ ਨਿਊਜ਼ ਪਬਲਿਕਲੀ ਨਹੀਂ ਅਨਾਊਂਸ ਹੋਈ। ਇਨਵੈਸਟਰਸ ਲਾਈਕ ਮਾਈਕਰੋਸਾਫਟ, ਜਿਨ੍ਹਾਂ ਨੇ 13 ਬਿਲੀਅਨ ਵਿਦ ਅ B ਇਸ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਹੋਇਆ ਹੈ, ਅਦਰਸ ਲਾਈਕ ਸਿਕੋਇਆ ਕੈਪੀਟਲ, ਉਹਨਾਂ ਨੂੰ ਵੀ ਬਾਅਦ 'ਚ ਪਤਾ ਲੱਗਿਆ ਜਦੋਂ ਇਹ ਖਬਰ ਆਲਰੇਡੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਚੁੱਕੀ ਸੀ। ਸੈਮ ਆਲਟਮੈਨ ਨੂੰ ਲੈ ਕੇ ਅੱਜ ਥੋੜ੍ਹੀ ਜਿਹੀ ਡਿਸਕਸ਼ਨ ਤੁਹਾਡੇ ਨਾਲ ਕਰਾਂਗੇ, ਕਿਉਂ ਇਹ ਇੰਡੀਵਿਜੂਅਲ ਇੰਨੀ ਇੰਪੋਰਟੈਂਸ ਰੱਖਦਾ ਹੈ, ਇਹ ਟੈਕਨੋਲੋਜੀ ਦੇ ਅਰਾਊਂਡ ਜੋ ਡਿਬੇਟ ਅੱਗੇ ਵੱਧ ਰਹੀ ਹੈ, ਇਹ ਕੀ ਮਾਇਨੇ ਰੱਖਦੀ ਹੈ ਡੇ ਟੂ ਡੇ ਲੋਕਾਂ ਦੀ ਡੇ ਟੂ ਡੇ ਲਾਈਫ ਉੱਤੇ, ਐਂਡ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ ਜਿੱਥੇ ਤੱਕ ਇਸ ਟੈਕਨੋਲੋਜੀ ਦੀ ਐਡਵਾਂਸਮੈਂਟ ਦੀ ਗੱਲ ਆਉਂਦੀ। ਬਟ ਲੈਟਸ ਸਟਾਰਟ ਵਿਦ ਸੈਮ ਆਲਟਮੈਨ। ਸੋ ਇਹ ਇੰਡੀਵਿਜੂਅਲ ਸ਼ਾਇਦ ਤੁਸੀਂ ਵਾਕਿਫ ਹੋ ਇਹਦੇ ਨਾਲ। ਰੀਸੈਂਟਲੀ ਕਾਂਗਰਸ ਦੇ ਵਿੱਚ ਇੱਕ ਹੀਅਰਿੰਗ ਜਦੋਂ ਰੱਖੀ ਗਈ ਸੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਐਡਵਾਂਸਮੈਂਟ ਨੂੰ ਲੈ ਕੇ, ਸੈਮ ਆਲਟਮੈਨ ਨੇ ਖੁਦ ਆਪ ਉਸ ਹੀਅਰਿੰਗ ਦੇ ਵਿੱਚ ਟੈਸਟੀਮੋਨੀ ਦਿੱਤੀ ਕਿ ਯੈਸ, ਸਰਕਾਰ ਵੱਲੋਂ ਰੈਗੂਲੇਸ਼ਨਸ ਹੋਣੀਆਂ ਚਾਹੀਦੀਆਂ। ਨੋ ਡਾਊਟ ਹੁਣ ਜਦੋਂ ਸੈਮ ਆਲਟਮੈਨ ਨੂੰ ਇਸ ਪੋਜੀਸ਼ਨ ਤੋਂ ਕੱਢਿਆ ਗਿਆ ਹੈ, ਹੋਰ ਵੀ ਸਵਾਲ ਉੱਠ ਰਹੇ ਹਨ ਕਿ ਕੀ ਫਿਊਚਰ ਹੈਗਾ ਇਸ ਟੈਕਨੋਲੋਜੀ ਦਾ, ਇਸ ਕੰਪਨੀ ਦਾ ਜਿਹਦੇ ਵਿੱਚ ਹਿੱਸੇਦਾਰ ਸੀ ਸੈਮ ਆਲਟਮੈਨ, co-founder and CEO। ਹੋਰ ਹੈਡਲਾਈਨ ਸਾਨੂੰ ਦੱਸਦੀਆਂ ਕਿ ਕਿਸ ਤਰ੍ਹਾਂ ਇਸ ਵੇਲੇ ਇਹ ਜੋ ਕੰਪਨੀ ਹੈਗੀ ਇੱਕ ਕਿਸਮ ਦੀ ਤੁਸੀਂ ਕਹਿ ਲਓ ਸੈਮ ਆਲਟਮੈਨ ਦੀ ਸੋਲੀਡੈਰਿਟੀ ਦੇ ਨਾਲ ਕੰਪਨੀ ਨੂੰ ਛੱਡਣ ਨੂੰ ਤਿਆਰ ਹੈ। ਇਨ ਫੈਕਟ ਜਿਸ ਬੋਰਡ ਦੇ ਫੈਸਲੇ ਕਰਕੇ ਸੈਮ ਆਲਟਮੈਨ ਨੂੰ CEO ਤੋਂ ਕੱਢਿਆ ਗਿਆ, ਉਸ ਬੋਰਡ ਦੀ ਰੈਜ਼ਿਗਨੇਸ਼ਨ ਮੰਗ ਰਹੀ ਹੈ ਇਹ ਕੰਪਨੀ। ਇਹਨਾਂ ਦੇ EMPLOYEES, ਕਈ ਹਾਈ ਲੈਵਲ ਐਗਜ਼ੀਕਿਊਟਿਵਸ ਇਨਕਲੂਡਿੰਗ ਅ ਫੈਲੋ co-founder ਗ੍ਰੈਗ ਬ੍ਰਾਕਮਨ ਵੀ ਸੈਮ ਆਲਟਮੈਨ ਦੇ ਨਾਲ ਇਸ ਕੰਪਨੀ ਨੂੰ ਛੱਡ ਚੁੱਕੇ ਹਨ। ਇਹ ਇੰਡੀਵਿਜੂਅਲ ਜਿਹੜੀ ਤਸਵੀਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਲਿਆ ਸੁਟਸਕੇਵਰ, ਇਹ ਇੰਡੀਵਿਜੂਅਲ ਬ੍ਰੇਨ ਤੁਸੀਂ ਕਹਿ ਸਕਦੇ ਹੋ, ਮੇਨ ਸਾਇੰਟਿਸਟ OpenAI ਐਂਡ ਇਸ ਟੈਕਨੋਲੋਜੀ, ਇਸ ਕੰਪਨੀ ਦੇ ਵਿੱਚ ਇਸ ਟੈਕਨੋਲੋਜੀ ਨੂੰ ਅੱਗੇ ਵਧਾਉਣ ਦੇ ਲਈ ਰਿਸਪੌਂਸਿਬਲ ਹੈਗਾ। ਐਂਡ ਇਹ ਇੰਡੀਵਿਜੂਅਲ ਸਾਨੂੰ ਰਿਪੋਰਟਿੰਗ ਦੱਸਦੀ ਹੈ ਮੇਨ ਪੁਸ਼ ਕਰ ਰਿਹਾ ਸੀ ਕਿ ਸੈਮ ਆਲਟਮੈਨ ਨੂੰ ਇਸ ਪੋਜੀਸ਼ਨ ਤੋਂ ਕੱਢਿਆ ਜਾਏ। ਐਂਡ ਕਹਿਣਾ ਇਹ ਸੀਗਾ, ਐਂਡ ਦਿਸ ਇਜ਼ ਅ ਫਿਊ ਡੇਜ਼ ਅਗੋ ਨਾਓ, ਕਿ ਇਸ ਇੰਡੀਵਿਜੂਅਲ ਦੀ ਜੋ ਕੁਝ ਕੰਸਰਨਸ ਸੀਗੇ ਇਸ ਟੈਕਨੋਲੋਜੀ ਦੀ ਡਿਵੈਲਪਮੈਂਟ ਅਤੇ ਕਮਰਸ਼ਲਾਈਜੇਸ਼ਨ ਦੇ ਨਾਲ, ਉਹ ਡਾਇਰੈਕਟਲੀ ਕੰਟਰਾਸਟ ਕਰਦੇ ਸੀ ਜੋ ਸੈਮ ਆਲਟਮੈਨ ਦਾ ਵਿਜ਼ਨ ਸੀ, ਜਿਸ ਤੇਜ਼ੀ ਦੇ ਨਾਲ ਉਹ ਇਸ ਪ੍ਰੋਡਕਟ ਨੂੰ, ਇਸ ਕੰਪਨੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ, ਉਹ ਇਲਿਆ ਸੁਟਸਕੇਵਰ ਦੇ ਪ੍ਰਿੰਸੀਪਲਸ ਦੇ ਖਿਲਾਫ ਸੀ। ਜੋ ਬੋਰਡ ਆਫ ਡਾਇਰੈਕਟਰਸ, ਜੋ OpenAI ਦੇ ਬੋਰਡ ਸੀਗੇ ਜਿਨ੍ਹਾਂ ਨੇ ਮੈਜੋਰਿਟੀ ਆਪਣੀ ਰੂਲਿੰਗ ਦੇ ਵਿੱਚ ਸੈਮ ਆਲਟਮੈਨ ਨੂੰ ਕੱਢਿਆ, ਉਹਦੇ ਵਿੱਚ ਫੈਲੋ co-founders, ਟੈਕਨੋਲੋਜੀ ਸਟਾਰਟਅਪ ਬੈਕਗਰਾਊਂਡ, ਇਹੋ ਜਿਹੇ ਇੰਡੀਵਿਜੂਅਲਸ ਹਨ। ਵੱਖ-ਵੱਖ ਬੈਕਗਰਾਊਂਡਸ ਲੈ ਕੇ ਇਹ ਇੰਡੀਵਿਜੂਅਲਸ ਬੋਰਡ 'ਤੇ ਜ਼ਰੂਰ ਬਹਿੰਦੇ, ਬਟ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਵੀ ਪੋਜੀਸ਼ਨ ਖਤਰੇ 'ਚ ਹੈ। ਇਸ ਬੋਰਡ ਐਂਡ ਇਸ ਕੰਪਨੀ ਦੇ ਸਟਰਕਚਰ ਨੂੰ ਲੈ ਕੇ ਕੁਛ ਯੂਨੀਕ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਕਰਕੇ ਮਾਈਕਰੋਸਾਫਟ ਵਰਗੇ ਵੱਡੇ ਇਨਵੈਸਟਰਸ ਵੀ ਇਸ ਤੁਸੀਂ ਕਹਿ ਲਓ ਵੱਡੀ ਮੂਵ ਨੂੰ ਰੋਕ ਨਹੀਂ ਪਾਏ। ਇਨਫੈਕਟ ਵੀਕਐਂਡ ਉੱਤੇ ਜਦੋਂ ਇਹ ਨਿਊਜ਼ ਰਿਪੋਰਟ ਹੋਈ, ਉਸ ਤੋਂ ਬਾਅਦ ਮਾਈਕਰੋਸਾਫਟ ਅਤੇ ਹੋਰ ਵੱਡੇ ਇਨਵੈਸਟਰਸ ਨੇ ਬਹੁਤ ਕੋਸ਼ਿਸ਼ਾਂ ਕੀਤੀ ਕਿ ਸੈਮ ਆਲਟਮੈਨ ਨੂੰ ਵਾਪਸ ਪਾਇਆ ਜਾਏ CEO ਦੀ ਕੁਰਸੀ ਦੇ ਵਿੱਚ, ਬਿਕੋਜ਼ ਇਨ ਸੈਮ ਆਲਟਮੈਨ ਉਹਨਾਂ ਨੂੰ ਇੱਕ ਵਿਜ਼ਨਰੀ ਲੀਡਰ, ਜਿਸ ਤਰ੍ਹਾਂ ਸਟੀਵ ਜੌਬਸ ਕਦੀ ਵੇਖਿਆ ਜਾਂਦਾ ਸੀ, ਉਹੋ ਜਿਹਾ ਇੰਡੀਵਿਜੂਅਲ ਦਿਖਦਾ ਸੀ, ਇੱਕ ਐਲਾਈ ਕਾਰਪੋਰੇਟ ਟੈਕ ਅਮਰੀਕਾ ਦਾ। ਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਬਟ ਸੈਮ ਆਲਟਮੈਨ ਨੂੰ ਨਹੀਂ ਵਾਪਸ ਰੱਖਿਆ ਗਿਆ। ਇਨਫੈਕਟ ਚੈਟ GPT ਜੋ ਇਹ ਪ੍ਰੋਡਕਟ ਹੈਗਾ, ਇਹਦੇ ਨਾਲ ਕੀ ਕੁਝ ਹੋਏਗਾ ਇਹ ਤਾਂ ਹੁਣ ਇੱਕ ਬਾਅਦ ਦੀ ਗੱਲ ਹੈ, ਬਿਕੋਜ਼ ਚੈਟ GPT ਨੇ ਇੱਕ ਦਰਵਾਜ਼ਾ ਖੋਲ੍ਹਤਾ, ਉਹ ਦਰਵਾਜ਼ਾ ਕਦੀ ਬੰਦ ਨਹੀਂ ਹੋ ਸਕਦਾ।
इस दरवाजे दे मोड़ले साइड ते जो तुसी वेखो एक नवा फ्रंटियर ऑलरेडी खुल चुकिया है। ChatGPT जिस तरह जिन्हें ओपन एक्सेस के नाल दुनिया दे विच फैल चुकी है, जिस तरह इनू टैक डिवेलपर्स वर्ल्ड वाइड रीस्ट्रक्चर करके रीब्रांड कर रहे हैं, अपने तरीके दे नाल फिर बना रहे हैं, वो चीज़ हुण वापस नहीं लिखती जा सकती। भावें ChatGPT OpenAI कल ख़त्म भी हो जान, यह टेक्नोलॉजी रवा हो चुकी है। एंड जो तुसी वेखो कि होर कौन कौन रवा होया है इस हलचल तो बाद, well there's winners and there's losers। खास करके जो माइक्रोसॉफ्ट वाल असी वेखते हैं जिन्हों ने $13 बिलियन इस कंपनी दे विच ऑलरेडी इन्वेस्ट किया होया, जो कि फियर्स कंपीटिशन विच हन गूगल वर्गी कंपनीज दे नाल इस आर्टिफिशियल इंटैलीजेंस टेक्नोलॉजी नूं होर डिवेलप करन लई। well it seems that शायद माइक्रोसॉफ्ट विनर्स वाली साइड ते इमर्ज होया, ईवन दो जिस कंपनी दे विच उन्होंने इन्नी इन्वेस्टमेंट पाई है अज दी डेट दे विच लीडरलैस है। क्यों? Well, Microsoft has hired Sam Altman। I mean, Satya Nadella दी प्रेज़ हो रही है दुनिया भर दे विच, उन्होंने CEO एक्सट्रोडिनेयर दी तरह वेख्या जा रहा है कि इस बंदे ने जो माइक्रोसॉफ्ट दा $13 बिलियन दा नुकसान हो सकता सी, उन्होंने ओवरनाइट एक बहुत वड्डी जित दे विच कन्वर्ट कर लिया, टैलेंट नू स्कूप अप कर लिया। इन फैक्ट कई लोग तो यह भी कह रहे हैं कि बिना सोचे माइक्रोसॉफ्ट नू उन्हां दी सब तो वड्डी ख्वाहिश मिल गई कि जिथे OpenAI दी यूनीक गवर्नेंस स्ट्रक्चर करके माइक्रोसॉफ्ट वर्गे इन्वेस्टर्स कोई भी विल इंपोज नहीं कर सकते सी, डायरैक्शन कंपनी दी कंट्रोल नहीं कर सकते सी, हुण जो मेन टैलेंट है वो आप माइक्रोसॉफ्ट लिए काम कर रहे हैं। एंड माइक्रोसॉफ्ट का जो विजन है, जिन्नी तेज़ी दे नाल ओह इस टेक्नोलॉजी डिवेलप करना चाहते, शायद उन्नी ही तेज़ी दे नाल सैम ऑल्टमैन भी टेक्नोलॉजी नूं अगे वधाना चाहता है। इहदा तां मेल मिलाप इट्स meant to be। इन फैक्ट मैं तुहानूं सत्या नडेला दी ट्विटर स्टेटमेंट दिखाना चाहती हाँ, और एक्स ते जो पोस्ट इन्होंने पाई है फॉलोइंग द डिपार्चर ऑफ सैम ऑल्टमैन फ्रॉम OpenAI एंड सैम नू माइक्रोसॉफ्ट विच लैके आने तो बाद, जिस तरह तुसीं होर अगे जाके वेख सकते हो, सत्या नडेला ने ना कि सिर्फ एक कू अकॉम्पलिश किया है, शायद इस टेक्नोलॉजी सैक्टर सिलिकॉन वैली का सब तो इंपॉर्टेंट इंडिविजुअल हायर कर लिया है। बट उन्हां दी स्टेटमेंट सानू थोड़ा जी होर झलक दिंदी है कि की ਉਹ सोच रहे सी। We remain committed to our partnership with OpenAI and have confidence in the product roadmap. Our ability to continue to innovate with everything we announced at Microsoft Ignite and in continuing to support our customers and partners. We look forward to getting to know Emmett Shear and OpenAI's new leadership. Emmett Shear, CEO replacement जो कि Sam Altman दी जगह ते install किया गया है। And working with them, we're extremely excited to share the news that Sam Altman and Greg Brockman, जो कि दूजा co-founder सी, together with colleagues, meaning OpenAI, their whole employees, will be joining Microsoft to lead a new advanced AI research team. In fact, Satya Nadella ने यह भी कहा, we look forward to moving quickly to provide them with the resources needed for their success. So इस डेवलपमेंट नूं लैके सोसाइटी लई की वड्डा तुसीं कह लो चेंज आने वाला हैगा। जिस तरह तुहानूं दस्सिया, दो तरह की सोच इस कन्वरसेशन नूं डोमिनेट करदी है, आर्टिफिशियल इंटैलीजेंस की डेवलपमेंट नूं कंट्रोल करदी है, ते एक पासे सैम ऑल्टमैन, माइक्रोसॉफ्ट, सत्या नडेला, गूगल ईवन, एंड दूजे पासे ਉਹ ਸਾਇੰਟਿਸਟ, ਉਹ नॉन प्रॉफिट बोर्ड जो कि इस टैक्नोलॉजी उत्ते थोड़ी जी पाबंदियां, रेगूलेशनस, रिस्ट्रिक्शनस पाना चाहते हैं। इन फैक्ट ये जो पूरा हादसा होया है, ये नाल पूरी टैक इंडस्ट्री दे विच तुसीं कह लो एक दरार जी पै गई है। आर यू टू और आर यू अगेंस्ट? एंड ऑफ कोर्स कंपैरिजन्स, जिस तरह तुहानूं दस्सिया स्टीव जॉब्स वर्गे विजनरी दे नाल कंपेयर किया जा रहा सैम ऑल्टमैन नूं। की यह सारी चीज़ां तुहाडे लई मायने रखदियां? की यह सारी चीज़ां आने वाले समय दे विच
ਟੈਕਨੋਲੋਜੀ ਸੈਕਟਰ ਉੱਤੇ ਇੰਪੈਕਟ ਲੈ ਕੇ ਆਉਣਗੀਆਂ। ਅੱਜ ਥੋੜ੍ਹੀ ਜਿਹੀ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਸਾਡੇ ਨਾਲ ਇੱਕ ਇਹੋ ਜਿਹੇ ਗੈਸਟ ਜੁੜੇ ਹੋਏ ਹਨ ਜੋ ਕਿ ਇਸ ਇੰਡਸਟਰੀ ਦੀ ਐਕਸਪਰਟੀਜ਼ ਮੇਨਟੇਨ ਕਰਦੇ ਅਤੇ ਪਹਿਲੇ ਵੀ ਉਹ ਆ ਕੇ ਸਾਡੇ ਨਾਲ ਇਨ ਮੁੱਦਿਆਂ ਉੱਤੇ ਗੱਲ ਕਰ ਚੁੱਕੇ ਹੈ। ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਕੀ ਕੁਝ ਹਲਚਲ, ਕੀ ਕੁਝ ਹਾਦਸੇ, ਖਾਸ ਕਰਕੇ ਇਸ ਵੀਕਐਂਡ ਦੀ ਵੱਡੀ ਸ਼ੇਕਅਪ ਇਮਰਜਿੰਗ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ OpenAI ਦੇ ਵਿੱਚ, ਜਿੱਥੇ ਉਹਨਾਂ ਨੇ ਆਪਣੇ CEO ਫਾਊਂਡਰ ਸੈਮ ਆਲਟਮੈਨ ਨੂੰ ਕੱਢ ਕੇ ਇੱਕ ਰਿਪਲੇਸਮੈਂਟ CEO ਇੰਸਟਾਲ ਕੀਤਾ, ਫਿਰ ਇੱਕ ਹੋਰ ਰਿਪਲੇਸਮੈਂਟ CEO ਇੰਸਟਾਲ ਕੀਤਾ ਐਂਡ ਵਿਦਿਨ ਅ ਮੈਟਰ ਆਫ ਡੇਜ਼ ਮਾਈਕਰੋਸਾਫਟ ਨੇ ਉਸੇ CEO ਨੂੰ ਨੌਕਰੀ ਵੀ ਦੇ ਦਿੱਤੀ ਅਤੇ ਹੁਣ ਬੈਕ ਐਂਡ ਫੋਰਥ ਚੱਲ ਰਿਹਾ। ਆਈ ਮੀਨ ਨੋ ਵਨ ਰੀਅਲੀ ਨੋਜ਼ ਪਬਲਿਕ ਤੌਰ 'ਤੇ ਕਿ ਕੀ ਐਗਜ਼ੈਕਟਲੀ ਹੋ ਕੀ ਰਿਹਾ ਹੈ ਬਿਹਾਈਂਡ ਦ ਸੀਨਸ, ਬਟ ਫਿਰ ਵੀ ਜੋ ਵੱਡੀ ਡਿਬੇਟ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਨੂੰ ਲੈ ਕੇ ਅਤੇ ਇਸ ਵਿਜ਼ਨਰੀ ਫਾਊਂਡਰ ਦੀ ਐਕਸਪੀਰੀਅੰਸ ਨੂੰ ਲੈ ਕੇ ਪਲੇ ਆਊਟ ਹੋ ਰਹੀ ਹੈ, ਸਾਨੂੰ ਸਿਲੀਕਨ ਵੈਲੀ ਅਤੇ ਇਸ ਟੈਕਨੋਲੋਜੀ ਸੈਕਟਰ ਬਾਰੇ ਕਿੰਨਾ ਕੁਝ ਦੱਸ ਸਕਦੀ ਹੈ। ਇਸ ਡਿਸਕਸ਼ਨ ਦੇ ਵਿੱਚ ਅੱਜ ਸ਼ਾਮ ਦੇ ਸਾਡੇ ਗੈਸਟ ਐਗਜ਼ੈਕਟਲੀ ਇਹੀ ਕੁਝ ਚੀਜ਼ਾਂ ਸਾਡੇ ਨਾਲ ਸ਼ੇਅਰ ਕਰਨ ਲਈ ਜੁੜੇ ਹੋਏ ਹਨ। ਜੁਆਇਨਿੰਗ ਅਸ ਫਰਮ ਦ ਗ੍ਰੇਟ ਸਟੇਟ ਆਫ ਟੈਕਸਸ, ਇੰਦਰਜੀਤ ਸਿੰਘ ਜੀ। ਸਭ ਤੋਂ ਪਹਿਲੇ ਇੰਦਰਜੀਤ ਜੀ, ਵੈਲਕਮ ਬੈਕ ਟੂ ਦ ਸ਼ੋ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਅਸ਼ਮੀਤਾ ਜੀ ਐਂਡ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਦਰਜੀਤ ਜੀ, ਉੱਦਾਂ ਤਾਂ ਇਟਸ ਰੀਅਲੀ ਗੁੱਡ ਟੂ ਹੈਵ ਯੂ। ਜਦੋਂ ਵੀ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਇਹੋ ਜਿਹੀ ਟੈਕਨੋਲੋਜੀ ਦੇ ਨਾਲ ਜੁੜਿਆ ਹੋਇਆ ਮੁੱਦਾ ਉੱਠਦਾ ਹੈ, ਯੂ ਆਰ ਵਨ ਆਫ ਦ ਫਰਸਟ ਪੀਪਲ ਵੀ ਕਾਲ ਐਂਡ ਆਮ ਸੋ ਗਲੈਡ ਕਿ ਅੱਜ ਵੀ ਤੁਸੀਂ ਸਾਡੇ ਨਾਲ ਥੋੜ੍ਹਾ ਜਿਹਾ ਟਾਈਮ ਕੱਢਿਆ ਇਨ ਚੀਜ਼ਾਂ ਬਾਰੇ ਡਿਸਕਸ਼ਨ ਕਰਨ ਲਈ, ਬਿਕਾਜ਼ ਦਿਸ ਇਜ਼ crazy, right? ਜੋ ਕੁਝ ਹੋ ਰਿਹਾ, ਆਈ ਮੀਨ ਇੰਡਸਟਰੀ ਇਨਸਾਈਡਰਸ ਵੀ ਲਾਈਕ ਹੈਰਾਨੀ ਨਾਲ ਵੇਖ ਰਹੇ ਕਿ ਹੋ ਕੀ ਰਿਹਾ ਹੈ। ਮੈਨ ਐਕਸਪਰਟਸ ਨੂੰ ਵੀ ਨਹੀਂ ਪਤਾ ਕਿ ਐਗਜ਼ੈਕਟਲੀ ਇਹ ਚੀਜ਼ਾਂ ਕਿਸ ਤਰ੍ਹਾਂ ਪਲੇ ਆਊਟ ਹੋਣਗੀਆਂ। ਬਿਫੋਰ ਵੀ talk about ਕਿ ਐਗਜ਼ੈਕਟਲੀ ਅੱਜ ਦੀ ਡੇਟ ਦੇ ਵਿੱਚ ਕੀ ਸਿਨੈਰੀਓ ਹੈ, I'd like to go back a little bit, right? OpenAI, ਕਈ ਲੋਕੀ ਇਸ ਕੰਪਨੀ ਦੇ ਨਾਲ ਵਾਕਿਫ ਹਨ, ਕਈ ਲੋਕੀ ਸਿਰਫ ਇਹਦੇ ਵੱਡੇ ਪ੍ਰੋਡਕਟ ChatGPT ਨੂੰ ਜਾਣਦੇ, ਕਈ ਲੋਕੀ ਬਿਲਕੁਲ ਵੀ ਨਹੀਂ ਵਾਕਿਫ ਹਨ। ਸਾਰਿਆਂ ਦੇ ਬੈਨੀਫਿਟ ਲਈ ਮੈਂ ਚਾਹਾਂਗੀ ਅਗਰ ਤੁਸੀਂ ਸਾਨੂੰ ਥੋੜ੍ਹੀ ਜਿਹੀ ਬੈਕਗਰਾਊਂਡ ਦੇ ਸਕਦੇ ਹੋ ਇਸ OpenAI ਕੰਪਨੀ ਨੂੰ ਲੈ ਕੇ, ਖਾਸ ਕਰਕੇ ਜੋ ਇਹਦਾ ਇੱਕ ਬੜਾ ਅਨੋਖਾ ਜਿਹਾ ਸਟਰਕਚਰ, ਇਹਦਾ ਨੋਨ ਪ੍ਰੋਫਿਟ ਸਟਰਕਚਰ ਹੈਗਾ, ਇਹਦੇ ਬਾਰੇ ਸਾਨੂੰ ਪਲੀਜ਼ ਦੱਸੋ। ਹਾਂਜੀ, ਬਹੁਤ ਵਧੀਆ ਕੁਐਸਚਨ ਅਸ਼ਮੀਤਾ ਜੀ। ਪਹਿਲਾਂ ਤਾਂ OpenAI ਦੇ ਬਾਰੇ ਗੱਲ ਕਰਦੇ ਹਾਂ ਕਿ OpenAI ਕੰਪਨੀ ਕਾਫੀ ਸਾਲ ਪਹਿਲਾਂ 7 to 8 years ago ਫਾਰਮ ਕੀਤੀ ਗਈ ਸੀ ਤੇ ਇਹਦੇ ਵਿੱਚ ਜੋ ਸੈਮ ਆਲਟਮੈਨ ਇਹਨਾਂ ਦਾ CEO, ਦੇ ਵਰਕਿੰਗ ਔਨ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ, ਜਿਹੜਾ ਕਿ ਆਪਾਂ ਪ੍ਰੋਡਕਟ ChatGPT ਦੇਖਿਆ, ਚੈਟ ਬੇਸਡ ਬੋਟ ਕਹਿ ਸਕਦੇ ਹੋ ਉਹਨੂੰ, ਕਿ ਉਹ ਲਾਰਜ ਲੈਂਗੁਏਜ ਮਾਡਲਸ ਲੈ ਕੇ ਜੋ ਵੀ ਆਪਾਂ ਉਹਨਾਂ ਨੂੰ ਕੁਐਸਚਨ ਪੁੱਛਦੇ ਹਾਂ ਤਾਂ ਉਹ ਆਪਣੇ ਜੋ ਵੀ ਮਾਡਲਸ ਬਿਹਾਈਂਡ ਦ ਸੀਨ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਉਹ ਆਪਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਨੇ, ਬੇਸਿਕਲੀ ਆਨਸਰਸ ਐਂਡ pretty accurate and very very fast। ਤੇ ਉਹ ਤਾਂ ਮੈਨੂੰ ਲੱਗਦਾ ਆਪਣੇ ਵਿਊਅਰਸ, ਆਪਾਂ ਪਹਿਲਾਂ ਵੀ ਸ਼ੋਅ 'ਤੇ ਗੱਲ ਕੀਤੀ, ਉਸ ਦੇ ਨਾਲ ਵਾਕਿਫ ਹੋਣਗੇ ਕਿ ChatGPT ਜੋ ਕਿੱਦਾਂ ਕੰਮ ਕਰਦੀ ਹੈ। ਅਤੇ OpenAI ਦੀ ਗੱਲ ਕਰਦੇ ਹਾਂ ਤਾਂ ਵੈਰੀ ਇੰਟਰਸਟਿੰਗ ਇਹਨਾਂ ਦਾ ਮਾਡਲ ਹੈ। ਅਤੇ OpenAI ਜਿਹੜੀ ਕੰਪਨੀਆਂ ਕੰਟਰੋਲ ਬਾਏ ਨਾਨ ਪ੍ਰੋਫਿਟ ਐਜ਼ ਵੈਲ ਐਜ਼ ਫॉर ਪ੍ਰੋਫਿਟ OpenAI LP, ਦੋਨਾਂ ਦੇ ਜੇ ਬੋਰਡ ਆ ਜੋ ਉਹਨਾਂ ਦੋਨਾਂ ਨੂੰ ਮੈਨੇਜ ਕਰਦੀ ਆ। ਪਰ ਅਸੀਂ ਦੋਨੇ ਚੀਜ਼ਾਂ ਦੇਖ ਸਕਦੇ ਹਾਂ, ਪਰ ਲਾਰਜਲੀ ਜੋ ਵੀ ਇਹ ਡਰਾਮਾ ਆਪਾਂ ਨੂੰ ਕਹਿ ਸਕਦੇ ਜੇ ਹੋ ਰਿਹਾ, ਇਹ ਮੋਸਟਲੀ ਮੈਨੂੰ ਲੱਗਦਾ ਜਿਹੜੀ ਆਪਣੀ ਕਮਰਸ਼ੀਅਲ ਸਾਈਡ 'ਤੇ ਉਹਦੇ ਲਈ ਹੈ, ਜਿਨ੍ਹਾਂ ਦੇ ਵਿੱਚ ਬੋਰਡ ਨੇ ਸੈਮ ਆਲਟਮੈਨ ਨੂੰ ਕੱਢ ਦਿੱਤਾ ਅਤੇ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ। ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਪਰ ਬੇਸਿਕਲੀ ਦੋ ਕੰਪਨੀ ਦੀ ਬਣੀ ਹੋਈ, ਇੱਕ ਪ੍ਰੋਫਿਟ, ਇੱਕ ਨਾਨ ਪ੍ਰੋਫਿਟ। जी, Inderjeet ji, I'm so glad you mentioned this non-profit thing, right? Because I think जो इस वेले डिबेट चल रही है कि इंडस्ट्री ਦੇ ਵਿੱਚ ਇਸ ਟੈਕਨੋਲੋਜੀ ਨੂੰ ਲੈ ਕੇ ਕੀ ਡਾਇਰੈਕਸ਼ਨ ਅਪਣਾਉਣੀ ਚਾਹੀਦੀ ਹੈ ਸਾਰਿਆਂ ਨੂੰ, ਕਿ ਤੇਜ਼ੀ ਨਾਲ ਇਹਨੂੰ ਡਿਵੈਲਪ ਕਰਨਾ ਚਾਹੀਦਾ ਜਾਂ ਹੌਲੇ ਹੌਲੇ ਰਿਸਟ੍ਰਿਕਸ਼ਨਸ ਅਤੇ ਪਾਬੰਦੀਆਂ ਦੇ ਨਾਲ ਇਹਨੂੰ ਅੱਗੇ ਵਧਾਉਣਾ ਚਾਹੀਦਾ ਹੈ। इन दो चीज़ों ਨੂੰ ਲੈ ਕੇ ਵੀ ਕਿਤੇ ਨਾ ਕਿਤੇ OpenAI ਦੀ ਸ਼ੁਰੂਆਤ ਹੋਈ, ਰਾਈਟ? ਪਹਿਲੇ ਨॉन प्रॉफिट ਸੀਗੀ, ਉਸ ਤੋਂ ਬਾਅਦ 2018 ਤੱਕ ਜਦ ਤੱਕ ਈਲਨ ਮਸਕ ਬੋਰਡ 'ਤੇ ਸੀ ਦੇ ਵਰ ਨॉन प्रॉफिट। ਈਲਨ ਮਸਕ ਦੇ ਜਾਣ ਤੋਂ ਬਾਅਦ ਸੈਮ ਆਲਟਮੈਨ ਅੱਗੇ ਆਉਂਦਾ ਹੈ ਐਜ਼ ਐਸੈਂਸ਼ਲੀ ਚੀਫ ਮਾਰਕੀਟਰ, PR ਮੈਨ, ਫੰਡ ਰੇਜ਼ਰ, ਇੱਕ ਛੋਟੀ ਜਿਹੀ ਕੰਪਨੀ ਨੂੰ ਜੋ ਕਿ ਨॉन प्रॉफिट ਤੌਰ 'ਤੇ ਇਨਸਾਨੀਅਤ ਦੇ ਭਲੇ ਲਈ ਇਹ ਟੈਕਨੋਲੋਜੀ ਬਣਾ ਰਹੀ ਸੀ, ਉਹਨੂੰ कैटापोल्ट करता है इनटू एक कंपनी जो कि बिलियंस ऑफ डॉलर्स ऑफ इन्वेस्टमेंट लैके आ रही है एंड रियली
creates a place for himself as a visionary CEO, but ਉਹਦੀ ਟੱਕਰ ਆਪਣੇ ਹੀ ਇੱਕ co-founder ਦੇ ਨਾਲ ਹੋਈ, like you said, the chief scientist Ilya Sutskever. ਇਸ individual ਦਾ ਕੀ role ਰਿਹਾ ਹੈ? We see a picture of him on the screen right now as well. ਸਭ ਤੋਂ ਜ਼ਿਆਦਾ ਵੋਕਲ ਜੋ ਕੁਝ ਸਟੇਟਮੈਂਟਸ ਅਸੀਂ ਸੁਣ ਰਹੇ ਹਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਸਕੁਟਸੇਵਰ ਤੋਂ ਹੀ ਆ ਰਹੀਆਂ, saying that there was a lack of communication from Sam, ਕਿ ਜਿਸ ਡਾਇਰੈਕਸ਼ਨ ਉਹ ਕੰਪਨੀ ਨੂੰ ਲੈ ਕੇ ਜਾ ਰਿਹਾ ਸੀ ਉਹ original plan ਨਹੀਂ ਸੀਗਾ, ਇਹੋ ਜਿਹੀ ਚੀਜ਼ਾਂ. What can you tell us about the chief scientist? Ilya, I have been watching a lot of interviews that he has done, or the work he has done behind the scenes as one of the co-founder ਵੀ ਨੇ OpenAI ਦੇ ਵਿੱਚ ਜਿਹੜੇ ਇੱਥੇ ਕੰਮ ਕਰ ਰਹੇ ਨੇ. ਉਹ ਕਹਿ ਵੀ ਰਹੇ ਨੇ ਕਿ ਮੈਂ ਵਾਪਸ ਸੈਮ ਨੂੰ ਲੈ ਕੇ ਆਣਾ, ਪਰ ਮੇਨ ਪ੍ਰੋਬਲਮ ਮੈਨੂੰ ਲੱਗਦਾ ਉੱਥੇ ਸ਼ੁਰੂ ਹੋਈ ਜਦੋਂ ਸੈਮ ਨੇ ਕੰਪਨੀ ਕਾਨਫਰੰਸ ਜੋ ਹੋਈ ਸੀ couple of weeks ago, ਉਹਦੇ ਵਿੱਚ ਕਾਫੀ ਇੱਦਾਂ ਦੀਆਂ ਅਨਾਊਂਸਮੈਂਟਸ ਕੀਤੀਆਂ ਸੀ, ਸ਼ਾਇਦ ਬੋਰਡ ਉਹਦੇ ਨਾਲ ਜ਼ਿਆਦਾ ਨਾ ਖੁਸ਼ ਹੋਵੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੰਡੀਵਿਜੂਅਲਸ ਕੈਨ ਕ੍ਰੀਏਟ ਦੇਅਰ ਓਨ GPTs ਐਂਡ ਯੂਜ਼ ਇਟ ਫॉर ਇੰਡਸਟਰੀ ਬੇਸ. ਸੋ ਉਹਦੇ ਵਿੱਚ ਕਾਫੀ ਮੈਨੂੰ ਲੱਗ ਰਿਹਾ ਕਿ ਇਲੀਆ ਸੋਚ ਰਹੇ ਨੇ ਕਿ ਉਹ ਕਮਰਸ਼ੀਅਲਾਈਜੇਸ਼ਨ ਦੇ ਰਾਹ 'ਤੇ ਜ਼ਿਆਦਾ ਤੁਰ ਪਏ ਨੇ. ਸੈਮ ਤੇ ਉਹਦੇ ਨਾਲ ਆਪਾਂ ਨੂੰ ਕੌਸ਼ਨਲੀ ਮੂਵ ਕਰਨਾ ਚਾਹੀਦਾ. ਮੈਂ ਉਹਨਾਂ ਦੀ ਇੱਕ ਬਹੁਤ ਵਧੀਆ ਐਗਜ਼ਾਮਪਲ ਸੁਣੀ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਆਪਾਂ AI ਨੂੰ ਦੇਖਦੇ ਹਾਂ, AGI ਟੈਕਨੋਲੋਜੀ ਹੈ ਜਿਹੜੀ, ਇਹਨੂੰ ਦੇਖਦੇ ਹਾਂ ਕਿ ਆਪਾਂ ਐਨੀਮਲਸ ਹੁੰਦੇ ਆ ਆਪਣੇ ਘਰ ਦੇ ਵਿੱਚ, ਆਪਣੇ ਪੈਟਸ ਹੁੰਦੇ ਆ, ਡੌਗਸ ਹੁੰਦੇ ਆ, ਅਤੇ ਉਹਨਾਂ ਨੂੰ ਆਪਾਂ ਬਹੁਤ ਕੇਅਰ ਕਰਦੇ ਹਾਂ ਉਹਨਾਂ ਨੂੰ ਰੱਖਦੇ ਹਾਂ ਆਪਣੇ ਘਰ ਦੇ ਵਿੱਚ. ਅਤੇ ਪਰ ਜਦੋਂ ਆਪਾਂ ਸੋਚਦੇ ਹਾਂ ਕਿ ਆਪਾਂ ਇੱਕ ਹਾਈਵੇ ਬਣਾਉਣੀ ਆ ਜਾਂ ਰੋਡਸ ਬਣਾਉਣੇ ਆ, ਆਪਾਂ ਜੰਗਲ ਨੂੰ ਕੱਟ ਕੇ ਉਹਨਾਂ ਦੇ ਹੈਬੀਟੈਟ ਨੂੰ ਕਰਕੇ ਉਹ ਆਪਣੇ ਭਲੇ ਲਈ ਰੋਡ ਬਣਾ ਲੈਂਦੇ ਹਾਂ. ਉਹਦੀ ਕਾਫੀ ਐਗਜ਼ਾਮਪਲ ਉਹ ਸੀਗੀ ਕਿ ਜਿੱਦਾਂ ਵੀ ਇਹ ਟੈਕਨੋਲੋਜੀ ਅੱਗੇ ਡਿਵੈਲਪ ਹੋ ਰਹੀ ਆ ਅਤੇ ਇਹਦੇ ਜਿਹੜੇ ਕੌਨਸੀਕੁਐਂਸਿਸ ਉਹਨਾਂ ਨੂੰ ਆਪਾਂ ਨੂੰ ਇਵੈਲੂਏਟ ਕਰਨਾ ਚਾਹੀਦਾ, ਨਾ ਕਿ ਬਹੁਤ ਜਲਦੀ ਇਹਦੇ ਵਿੱਚ ਕਮਰਸ਼ੀਅਲਾਈਜੇਸ਼ਨ ਦੇ ਰਾਹ 'ਤੇ ਜਾ ਕੇ ਕਿ ਬਾਅਦ ਵਿੱਚ ਇਹ ਆਪਾਂ ਨੂੰ ਪ੍ਰੋਬਲਮ ਕ੍ਰੀਏਟ ਕਰੇ. ਲੱਗਦਾ ਉਹਦੇ ਵਿੱਚ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਇਹਨਾਂ ਦਾ ਕੌਨਫਲਿਕਟ ਹੋ ਸਕਦਾ. ਕਹਿਣ ਦੇ ਵਿੱਚ, ਸੋਚਣ ਦੇ ਵਿੱਚ ਇਹ ਲੱਗਦਾ ਤਾਂ ਸਹੀ ਤਰੀਕਾ ਹੈ, but tell that to the people ਜਿਨ੍ਹਾਂ ਨੇ billions of dollars invest ਕੀਤੇ ਹੈ specifically for commercial and monetary purposes, ਜਿਨ੍ਹਾਂ ਦੀ ਸਿਰਫ ਤਾਂ ਸਿਰਫ ਇੱਕ ਮੰਗ ਹੈਗੀ, profit over all else. So ਮੈਂ ਇਹਨਾਂ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਮਾਈਕਰੋਸਾਫਟ ਦਾ ਇਸ ਪੂਰੇ ਡਰਾਮੇ ਦੇ ਵਿੱਚ ਕੀ ਰੋਲ ਪਲੇ ਹੋ ਰਿਹਾ ਹੈ. ਇੱਕ CEO ਦੇ ਕੱਢਣ ਦੀ ਸਟੋਰੀ ਨਹੀਂ ਹੈਗੀ, ਉਹਨੂੰ ਕਿਸੇ ਹੋਰ ਕੰਪਨੀ ਦੇ ਵਿੱਚ ਜੌਬ ਦੇਣ ਦੀ ਸਟੋਰੀ ਨਹੀਂ ਹੈਗੀ. ਇਹ ਆਰਗੂਏਬਲੀ ਹਿਊਮੈਨਿਟੀ ਦੇ ਫਿਊਚਰ ਦੀ ਸਟੋਰੀ ਹੈ. ਜਿਸ ਤਰ੍ਹਾਂ ਇਹ ਟੈਕਨੋਲੋਜੀ ਅੱਗੇ ਵੱਧ ਰਹੀ ਹੈ, ਜੋ ਲੋਕ ਇਸ ਟੈਕਨੋਲੋਜੀ ਦੇ ਨਾਲ ਸਭ ਤੋਂ ਜ਼ਿਆਦਾ ਵਾਕਿਫ ਹਨ, ਜੋ ਕਿ ਹਿੱਸਾ ਲੈ ਰਹੇ ਇਹਦੀ ਡਿਵੈਲਪਮੈਂਟ ਦੇ ਵਿੱਚ, ਉਹੀ ਸਭ ਤੋਂ ਜ਼ਿਆਦਾ ਚਿੰਤਕ ਹੈਗੇ. ਅਤੇ ਜਿਨ ਲੋਕਾਂ ਨੇ ਸਭ ਤੋਂ ਜ਼ਿਆਦਾ ਪੈਸਾ ਇਨਵੈਸਟ ਕੀਤਾ ਹੈ ਇਸ ਟੈਕਨੋਲੋਜੀ ਦੀ ਡਿਵੈਲਪਮੈਂਟ ਦੇ ਵਿੱਚ, ਆਫ ਕੋਰਸ ਉਹ ਉਸ ਪੈਸੇ ਦੇ ਪ੍ਰੋਫਿਟ ਵਿੱਚ ਇੰਟਰਸਟਿਡ ਹਨ. ਬਟ ਕੌਣ ਵਿਨਰ ਕੌਣ ਲੂਜ਼ਰ ਇਸ ਡਰਾਮੇ ਦੇ ਵਿੱਚ ਪਲੇ ਆਊਟ ਹੋਏਗਾ, ਅਸੀਂ ਸ਼ਾਇਦ ਇਹ ਤਾਂ ਨਹੀਂ ਅੱਜ ਦੀ ਡੇਟ ਦੇ ਵਿੱਚ ਡਿਟਰਮਿਨ ਕਰ ਸਕਦੇ, ਬਟ ਜ਼ਰੂਰ ਇਹਦੇ ਬਾਰੇ ਡਿਸਕਸ਼ਨ ਕਰਕੇ ਇਹ ਤਾਂ ਵੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਇਹ ਗੇਮ ਖੇਡੀ ਜਾ ਰਹੀ ਹੈ. ਅਤੇ ਸਾਡੇ ਨਾਲ ਥੋੜ੍ਹੀ ਜਿਹੀ ਇਹਦੇ ਬਾਰੇ ਇਨਸਾਈਟ ਸ਼ੇਅਰ ਕਰਨ ਲਈ, ਐਕਸਪਰਟੀਜ਼ ਸ਼ੇਅਰ ਕਰਨ ਲਈ ਜੁੜੇ ਹਨ ਟੈਕਸਸ ਤੋਂ ਇੰਦਰਜੀਤ ਸਿੰਘ ਜੀ. ਇੰਦਰਜੀਤ ਜੀ, ਵੈਲਕਮ ਬੈਕ. ਸੋ ਫਰਾਈਡੇ ਨੂੰ ਇਹ ਅਨਾਊਂਸਮੈਂਟ ਹੁੰਦੀ ਹੈ, ਰਾਈਟ? ਫਰਾਈਡੇ ਦੁਪਹਿਰ ਨੂੰ OpenAI ਇਹ ਮੈਮੋ ਰਿਲੀਜ਼ ਕਰਦਾ ਹੈ, ਜਿਹਦੇ ਵਿੱਚ ਉਹ ਕਹਿੰਦੇ ਹੈ ਕਿ ਸੈਮ ਆਲਟਮੈਨ ਨੂੰ CEO ਤੋਂ ਪੋਜੀਸ਼ਨ ਤੋਂ ਹਟਾਇਆ ਜਾ ਰਿਹਾ ਹੈ. ਜੋ ਵੱਡੇ ਇਨਵੈਸਟਰਸ ਜਿਨ੍ਹਾਂ ਨੇ OpenAI ਦੇ ਵਿੱਚ ਇਸ ਵੇਲੇ ਪੈਸਾ ਪਾਇਆ ਹੋਇਆ, ਲਾਈਕ ਮਾਈਕਰੋਸਾਫਟ, ਲਾਈਕ Sequoia Capital, ਈਵਨ ਇਹਨਾਂ ਨੂੰ ਵੀ ਪਹਿਲੇ ਐਡਵਾਂਸ ਨੋਟਿਸ ਨਹੀਂ ਦਿੱਤਾ ਗਿਆ. ਇਨਫੈਕਟ ਕਈ ਇਨਵੈਸਟਰਸ ਨੂੰ ਤਾਂ ਇਹ ਖਬਰ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਿਆ, ਕਈਆਂ ਨੂੰ 1 ਮਿੰਟ ਪਹਿਲੇ ਪਤਾ ਲੱਗਿਆ, ਰਾਈਟ? ਐਂਡ ਓਵਰ ਦ ਵੀਕਐਂਡ ਬੈਕ ਐਂਡ ਫੋਰਥ ਚੱਲ ਰਹੀ ਹੈ, ਸਾਰੇ ਪ੍ਰੈਸ਼ਰ ਪਾ ਰਹੇ ਹੈ OpenAI ਦੇ ਬੋਰਡ ਉੱਤੇ ਕਿ ਸੈਮ ਨੂੰ ਵਾਪਸ ਲੈ ਕੇ ਆਓ. ਉਹਨਾਂ ਦੇ ਵਿੱਚ ਮਾਈਕਰੋਸਾਫਟ, ਸਤਿਆ ਨਡੈਲਾ ਦਾ ਵੀ ਬਹੁਤ ਵੱਡਾ ਰੋਲ ਸੀਗਾ. ਬਟ ਦੈਨ ਇਟ ਐਂਡਸ ਅਪ ਬਿਫੋਰ ਦ ਵੀਕਐਂਡ ਇਜ਼ ਓਵਰ, ਇਹ ਖਬਰ ਬ੍ਰੇਕ ਹੁੰਦੀ ਹੈ, ਇਨਕਲੂਡਿੰਗ ਸਤਿਆ ਨਡੈਲਾ's tweet, ਜਿਹਦੇ ਵਿੱਚ ਉਹ ਅਨਾਊਂਸ ਕਰਦਾ that Sam Altman has been hired by Microsoft, as well as the other co-founder Greg Brockman. So ਜਦੋਂ ਅਸੀਂ ਮਾਈਕਰੋਸਾਫਟ ਜਾਂ ਸਤਿਆ ਨਡੈਲਾ ਦੀ ਇਸ ਮੂਵ ਬਾਰੇ ਵੇਖਦੇ ਹਾਂ
ਕੀ ਤੁਸੀਂ ਐਜ਼ ਇਟ ਸਟੈਂਡਸ ਟੁਡੇ ਕੀ ਤੁਸੀਂ ਇਹਨੂੰ ਇੱਕ ਪੋਜ਼ਿਟਿਵ ਮੂਵ ਕੰਸੀਡਰ ਕਰਦੇ ਹੋ? ਕੀ ਇਹਦਾ ਇੰਪੈਕਟ ਹੋਏਗਾ ਇਸ ਟੈਕਨੋਲੋਜੀ ਦੀ ਡਿਵੈਲਪਮੈਂਟ ਉੱਤੇ? ਹਾਂਜੀ, ਮਾਈਕਰੋਸਾਫਟ ਜਿੱਦਾਂ ਤੁਸੀਂ ਕਿਹਾ ਅਸ਼ਮੀਤਾ ਜੀ ਕਿ ਮਾਈਕਰੋਸਾਫਟ ਨੇ ਆਈ ਥਿੰਕ ਕਲੋਜ਼ ਟੂ $10 ਬਿਲੀਅਨ ਇਨਵੈਸਟ ਕੀਤਾ OpenAI ਦੇ ਵਿੱਚ, ਜਿਹੜੀ ਕਿ ਹੁਣ ਇਹ ਕੰਪਨੀ ਦੀ ਵੈਲਿਊਏਸ਼ਨ ਆਈ ਥਿੰਕ ਕਲੋਜ਼ ਟੂ $86 ਬਿਲੀਅਨ ਐਨਲਿਸਟ ਦੇ ਹਿਸਾਬ ਨਾਲ ਦਿਖਾਈ ਜਾ ਰਹੀ ਹੈ। ਤੇ Satya Nadella is coming out clearly as a winner out of this whole situation, right? So he's invested, of course, the company, and he actually invested in the people, Sam Altman, Greg Brockman, and 700 employees ਜਿਹੜੇ OpenAI ਦੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਕੁਇਟ ਕਰਕੇ ਆਪਣੀ ਜੌਬ ਮਾਈਕਰੋਸਾਫਟ ਨੂੰ ਜੁਆਇਨ ਕਰ ਲਾਂਗੇ ਜੇ ਤੁਸੀਂ ਵਾਪਸ ਨਹੀਂ ਲੈ ਕੇ ਆਏ, ਜਿਹੜੀ ਉਹਨਾਂ ਨੇ ਲੈਟਰ ਲਿਖੀ ਹੈ OpenAI ਦੇ ਬੋਰਡ ਨੂੰ। ਸੋ technology companies are as good as their talent. So in a way, he would acquire, the talent and almost 90% plus of the company into Microsoft and come out clearly as a winner out of the situation. But ਜਿਹੜੀ ਕਿ ਅੱਜ ਦੀ ਖਬਰ ਹੈ, it's not clear that Sam and Greg will join Microsoft. It's still up in the air, and board is trying to bring Altman back. So ਜਿਹੜੇ ਕਿ ਇੱਕ ਉਹਨਾਂ ਦੇ Adam D'Angelo, CEO of Quora, is the main guy who's still in talks with Sam Altman to bring him back to OpenAI, because there's a lot of pressure from the investors, because बहुत सारा पैसा invest होया investors the companies, and even most importantly the talent they have, the individuals ਜਿਹੜੇ ਕਿ company with 700 plus employees ਜਿਹੜੇ ਕਿ ਕਹਿ ਰਹੇ ਨੇ ਕਿ ਅਸੀਂ quit ਕਰਕੇ ਚਲੇ ਜਾਵਾਂਗੇ। essentially Microsoft $80+ billion ਦੀ company acquire ਕਰ ਸਕਦਾ ਸਿਰਫ $10 billion invest ਕਰਕੇ। I mean, it's kind of ਜਿੱਦਾਂ ਕਹਿੰਦੇ ਆ ਨਾ, ਅਸੀਂ ਉੱਦਾਂ ਗੱਲ ਹੀ ਕਰ ਰਹੇ ਹਾਂ, ਬਿਕਾਜ਼ ਲਾਈਕ ਯੂ ਸੈਡ ਹਲੇ ਇਹ ਚੀਜ਼ਾਂ ਫਿਗਰ ਆਊਟ ਕੀਤੀਆਂ ਜਾ ਰਹੀਆਂ, ਕੁਛ ਵੀ ਪੱਕੇ ਤੌਰ 'ਤੇ ਨਹੀਂ ਅਨਾਊਂਸ ਕੀਤਾ ਗਿਆ, ਬਟ ਫॉर द ਸੇਕ ਆਫ ਕਨਵਰਸੇਸ਼ਨ, ਰਾਈਟ, ਕੀ ਇਹ ਮਾਈਕਰੋਸਾਫਟ ਲਈ ਇੱਕ ਡ੍ਰੀਮ ਸਿਨੈਰੀਓ ਹੈ? ਜਿਸ ਤਰ੍ਹਾਂ ਤੁਸੀਂ ਕਿਹਾ, ਕਿੱਥੇ ਤਾਂ ਉਹਨਾਂ ਨੇ $10 ਬਿਲੀਅਨ ਇਸ ਕੰਪਨੀ ਦੇ ਵਿੱਚ ਇਨਵੈਸਟ ਕੀਤੇ, ਜਿਹਦੀ ਵੈਲਿਊਏਸ਼ਨ 80-90 ਬਿਲੀਅਨ ਤੱਕ ਵੀ ਪਹੁੰਚ ਗਈ ਹੈ, ਅਤੇ ਹੁਣ ਉਹਨਾਂ ਨੂੰ ਇੱਕ ਡਿਸਕਾਊਂਟ ਪ੍ਰਾਈਸ ਟੈਗ ਸਿਰਫ ਤਾਂ ਸਿਰਫ $10 ਬਿਲੀਅਨ ਲਈ ਉਸ ਕੰਪਨੀ ਦਾ ਮੇਨ ਹੈਡ ਹੌਂਚੋ, ਜੋ ਕਿ ਪਬਲਿਕ ਤੌਰ 'ਤੇ ਇੱਕ ਲੀਡਰ ਦੇ ਤੌਰ 'ਤੇ ਵੇਖਿਆ ਜਾ ਰਿਹਾ ਹੈ, ਦ ਵਿਜ਼ਨਰੀ ਬਿਹਾਈਂਡ ਦ ਟੈਕਨੋਲੋਜੀ ਐਂਡ ਇਟਸ ਗਰੋਥ, and ਉਹਨਾਂ ਦਾ second in command Greg Brockman, also co-founder, and ਪਤਾ ਨਹੀਂ ਕਿੰਨੇ hundreds of employees, ਸਭ ਕੁਛ ਮਿਲ ਰਿਹਾ ਹੈ। I mean, for Microsoft, ਜੋ ਕਿ ਇਸ ਟੈਕਨੋਲੋਜੀ ਨੂੰ ਬਿਲਕੁਲ ਤੇਜ਼ੀ ਦੇ ਨਾਲ ਅਤੇ ਪ੍ਰੋਫਿਟੇਬਿਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਡਿਵੈਲਪ ਕਰਨਾ ਚਾਹੁੰਦੇ ਸੀ, ਸ਼ਾਇਦ ਉਹਨਾਂ ਦੇ ਹੱਥ ਥੋੜ੍ਹੇ ਜਿਹੇ ਬੰਦੇ ਹੋਏ ਸੀ OpenAI ਦੇ ਗਵਰਨੈਂਸ ਸਟਰਕਚਰ ਦੇ ਨਾਲ। ਕੀ ਹੁਣ ਉਹਨਾਂ ਨੂੰ ਖੁੱਲੀ ਛੂਟ ਮਿਲ ਸਕਦੀ ਹੈ? I mean, is this not a dream scenario for them? Yeah, I mean, like I said, Satya and Microsoft, they're kind of in a win-win situation, ਉਹਨਾਂ ਲਈ situation ਠੀਕ ਹੈ, ਕਿਉਂਕਿ ਹੁਣ ਦੇਖਿਆ ਜਾਵੇ ਜੋ Bing ਉਹਨਾਂ ਦਾ ਸਰਚ ਪ੍ਰੋਡਕਟ ਹੈ, ਉਹਦੇ ਵਿੱਚ ਕਾਫੀ OpenAI ਦੀ ਕੈਪੇਬਿਲਿਟੀਜ਼ ਇੰਬੈਡ ਹੋ ਚੁੱਕੀਆਂ ਨੇ। ਆਪਣੇ ਜੋ Microsoft 365 ਦੇ ਪ੍ਰੋਡਕਟਸ ਨੇ ਉਹਦੇ ਵਿੱਚ ਕਾਫੀ ਯੂਜ਼ੇਬਿਲਿਟੀ ਆ। But I think on the positive side, with the size of Microsoft, and there could be potential to have better regulations ਜਿਹੜੀ ਕਿ AI ਦੇ ਵਿੱਚ ਲਿਆਂਦੀਆਂ ਜਾ ਸਕਦੀਆਂ, ਕਿਉਂਕਿ Microsoft is a well-established, very large company compared to OpenAI. I mean, and it's not just Microsoft, right? Even Google ਵੱਲੋਂ tweet ਆਈ Sergey saying that I'm a huge fan of Sam Altman, and this is besides the fact that Google and OpenAI fierce competition ਵਿੱਚ ਹੈਗੇ। So the ਜੋ ਮਿਸਟੀਕ ਇੱਕ ਅਸੀਂ ਕਹਿੰਦੇ ਆ, ਇੱਕ ਕਲਟ ਫਿਗਰ ਕੋਈ ਇੰਡੀਵਿਜੂਅਲ ਬਣ ਜਾਂਦਾ, ਕੀ ਤੁਹਾਨੂੰ ਲੱਗਦਾ ਸੈਮ ਆਲਟਮੈਨ ਇੱਕ ਇਹੋ ਜਿਹਾ ਫਿਗਰ ਟੈਕ ਇੰਡਸਟਰੀ ਵਿੱਚ ਵੇਖਿਆ ਜਾ ਰਿਹਾ ਹੈ? ਐਂਡ ਡਜ਼ ਦੈਟ ਮੀਨ ਕਿ ਲੋਕੀ ਉਸ ਇੰਡੀਵਿਜੂਅਲ ਦੇ ਨਾਲ ਜੁੜ ਰਹੇ ਹੈ, maybe at the expense of curtailing the development of this technology? ਕਿ ਇੱਕ ਪਾਸੇ ਉਹਨਾਂ ਨੂੰ ਇਲੀਆਸ ਕੁਦਸੇਵਰ ਜੈਸੇ ਲੋਕੀ ਚੇਤਾਵਨੀਆਂ ਦੇ ਰਹੇ ਹੈ ਇਸ ਟੈਕਨੋਲੋਜੀ ਬਾਰੇ, ਦੂਜੇ ਪਾਸੇ ਸੈਮ ਆਲਟਮੈਨ ਦੀ ਪਰਸਨੈਲਿਟੀ ਇੰਨੀ ਓਵਰਸਾਈਜ਼ ਹੈ ਕਿ ਸਾਰੇ ਲੋਕੀ ਉਨ ਵਾਰਨਿੰਗਸ ਨੂੰ ਇੱਕ ਸਾਈਡ ਰੱਖ ਕੇ ਸੈਮ ਆਲਟਮੈਨ ਦੇ ਨਾਲ ਜੁੜੇ। ਕੀ ਇਹੋ ਜਿਹਾ ਵੀ ਡਾਇਨਾਮਿਕ ਤੁਸੀਂ ਵੇਖ ਰਹੇ ਹੋ ਇੰਡਸਟਰੀ ਦੇ ਵਿੱਚ?
ਹਾਂਜੀ, ਹੁਣ ਦੇਖਿਆ ਜਾਵੇ ਤਾਂ ਜਿਹੜੀ ਇਹ ਰਫ਼ਤਾਰ ਨਾਲ ਇਹ ਟੈਕਨੋਲੋਜੀ ਅੱਗੇ ਵਧੀ ਹੈ, ਸੈਮ ਐਲਟਮੈਨ ਉਹਦੇ ਇੱਕ ਤਰ੍ਹਾਂ ਦੇ ਇਨਫਲੂਐਂਸਰ ਤੌਰ ਤੇ ਅੱਗੇ ਵਧੇ ਨੇ, ਤੇ ਅੱਜ ਦੀ ਡੇਟ ਦੇ ਵਿੱਚ 700+ EMPLOYEES ਜਿਹੜੇ ਓਪਨਲੀ ਕਹਿ ਰਹੇ ਨੇ ਕਿ ਜੇ ਸਾਡਾ ਹੈਡ ਜਾਏਗਾ ਇਸ ਕੰਪਨੀ ਤੋਂ ਅਸੀਂ ਉਹਨੂੰ ਫੋਲੋ ਕਰਾਂਗੇ, ਤੇ ਕਾਫੀ ਉਹਨਾਂ ਦੀ ਇਨਫਲੂਐਂਸ ਲੱਗ ਰਹੀ ਆ। ਪਰ ਇਹ ਟਾਈਮ ਹੀ ਦੱਸੇਗਾ ਕਿ ਉਹ ਇਹ ਟੈਕਨੋਲੋਜੀ ਨੂੰ ਲੈ ਕੇ ਇੱਕ ਹੀਰੋ ਇਮਰਜ ਕਰਦੇ ਨੇ ਜਾਂ ਇਹ ਹਿਊਮੈਨਿਟੀ ਦੇ ਲਈ ਕੁਛ ਪ੍ਰੋਬਲਮਸ ਵੀ ਕ੍ਰੀਏਟ ਕਰ ਸਕਦੀ ਹੈ ਟੈਕਨੋਲੋਜੀ, ਕਿਉਂਕਿ ਉਹਨਾਂ ਦੇ ਹੱਥ ਵਿੱਚ ਹੈ ਕਿ ਟੈਕਨੋਲੋਜੀ ਕਿੱਦਾਂ ਯੂਜ਼ ਹੋਏਗੀ। ਤੇ ਹੁਣ ਲੱਗ ਰਿਹਾ ਕਿ ਉਹਨਾਂ ਦਾ ਪਲੜਾ ਥੋੜਾ ਜਿਹਾ ਭਾਰੀ ਹੈ ਬੋਰਡ ਨੂੰ ਲੈ ਕੇ ਜਾਂ ਫਿਰ ਜੋ EMPLOYEES ਉਹਨਾਂ ਨਾਲ ਜੁੜ ਰਹੇ ਨੇ। ਪਰ ਇਸ ਟਾਈਮ ਆਪਾਂ ਦੇਖ ਸਕਦੇ ਹਾਂ ਬਿਕੋਜ਼ I mean, clearly, he's probably one of the most influential person at this time in the tech world. ਜੀ ਇੰਦਰਜੀਤ ਜੀ, ਇਹ ਤਾਂ ਚਲੋ ਅਸੀਂ ਡੀਟੇਲ ਵਿੱਚ ਡਿਸਕਸ਼ਨ ਕੀਤੀ ਸੈਮ ਆਲਟਮੈਨ ਬਾਰੇ, OpenAI, ChatGPT, Microsoft and all of these players, but I want to kind of talk ਕਿ overarching in ਸਾਰੀ ਚੀਜ਼ਾਂ ਦਾ ਕੀ ਇੰਪੈਕਟ ਇਸ ਟੈਕਨੋਲੋਜੀ ਦੇ ਡਿਵੈਲਪਮੈਂਟ ਉੱਤੇ ਹੋਏਗਾ। ਕਿੰਨੀ ਇਹੋ ਜਿਹੀ ਪਿਕਚਰਾਂ ਹੈਗੀਆਂ ਜਿਹਦੇ ਵਿੱਚ ਇੱਕ ਫਿਊਚਰਿਸਟਿਕ ਸਿਨੈਰੀਓ ਦਿਖਾਇਆ ਜਾਂਦਾ ਹੈ ਕਿ ਕਿਸ ਤਰ੍ਹਾਂ ਪੁਲਿਸ ਆਫਿਸਰਸ ਦੀ ਜਗ੍ਹਾ ਰੋਬੋਟਸ ਸਟਰੀਟਸ ਨੂੰ ਪੈਟਰੋਲ ਕਰ ਰਹੇ ਹਨ, ਕਿਸ ਤਰ੍ਹਾਂ ਡਾਕਟਰ ਦੀ ਜਗ੍ਹਾ ਇੱਕ ਰੋਬੋਟ ਤੁਹਾਡਾ ਟੈਂਪਰੇਚਰ ਲੈ ਰਿਹਾ ਹੈ। ਪੁਰਾਣੇ ਕਾਰਟੂਨਸ ਜਿਸ ਤਰ੍ਹਾਂ ਜੈਟਸਨਸ ਹੁੰਦੇ ਸੀ, ਉਹਦੇ ਵਿੱਚ ਘਰ ਦੇ ਵਿੱਚ ਕੰਮ ਕਰਨ ਵਾਲੀ ਵੀ ਇੱਕ ਰੋਬੋਟ ਹੈਗੀ, ਸਫਾਈ ਕਰ ਰਹੀ ਹੈ, ਖਾਣਾ ਬਣਾ ਰਹੀ ਹੈ, ਇਹੋ ਜਿਹੀ ਚੀਜ਼ਾਂ, ਰਾਈਟ। ਅਤੇ ਹੁਣ ਲੱਗਦਾ ਹੈ ਕਿ ਇਹ ਮੁਕਾਮ ਪਹੁੰਚ ਚੁੱਕਿਆ ਹੈ ਕਿ ਐਕਚੁਅਲੀ ਅਸੀਂ ਇੱਕ ਰੀਅਲ ਵਰਲਡ ਸਿਨੈਰੀਓ ਵੇਖ ਸਕਦੇ ਹਾਂ ਜਿਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਕਰਕੇ ਦੁਨੀਆ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਇਨਸਾਨਾਂ ਦੀ ਜਗ੍ਹਾ ਰੋਬੋਟਸ ਸ਼ਾਇਦ ਮੌਜੂਦ ਹੋਣ। ਐਂਡ ਹੁਣ ਅਸੀਂ ਇੱਕ ਇਹੋ ਜਿਹੇ ਮੋੜ 'ਤੇ ਖੜ੍ਹੇ ਹਾਂ ਇਸ ਸਾਰੇ ਸੈਮ ਆਲਟਮੈਨ, OpenAI, ਮਾਈਕਰੋਸੋਫਟ ਦੇ ਪੰਗੇ ਦੇ ਵਿੱਚ ਕਿ ਇਹ ਇੰਡਸਟਰੀ ਪੁੱਛ ਰਹੀ ਹੈ ਕਿ ਅਸੀਂ ਕਿਸ ਡਾਇਰੈਕਸ਼ਨ ਦੇ ਵਿੱਚ ਸਾਨੂੰ ਜਾਣਾ ਚਾਹੀਦਾ ਹੈ, ਕਿਸ ਡਾਇਰੈਕਸ਼ਨ ਦੇ ਵਿੱਚ ਇਨਸਾਨੀਅਤ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਏਗਾ। ਕੀ ਉਹ ਇੱਕ ਵੱਖਰੀ ਡਾਇਰੈਕਸ਼ਨ ਹੈ ਦੈਨ ਦ ਵਨ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਫਿਟ ਹੋਏ? ਇਹ ਸਵਾਲ, ਇਹ ਜਵਾਬ, ਇਹ ਡਿਸਕਸ਼ਨ ਦੇ ਵਿੱਚ ਹਿੱਸਾ ਲੈਣ ਲਈ ਅੱਜ ਸ਼ਾਮ ਦੇ ਸਾਡੇ ਗੈਸਟ ਜੁੜੇ ਹਨ। ਇੰਦਰਜੀਤ ਸਿੰਘ ਜੀ, ਵੈਲਕਮ ਬੈਕ ਵਨਸ ਅਗੇਨ। ਇੰਦਰਜੀਤ ਜੀ, ਦੇਰ ਸੋ ਮਚ ਗੋਇੰਗ ਔਨ ਇਨ ਦਿਸ ਸਟੋਰੀ। ਜਿਸ ਤਰ੍ਹਾਂ ਤੁਸੀਂ ਪਹਿਲੇ ਕਿਹਾ, ਡਰਾਮਾ ਪਰਫੈਕਟ ਵਰਡ ਹੈ ਕਿ ਇਹ ਡਰਾਮਾ ਹੀ ਪਲੇ ਆਊਟ ਹੋ ਰਿਹਾ ਹੈ। ਭਾਵੇਂ ਟੈਕ ਸੈਕਟਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਦੁਨੀਆ ਦੇ ਸਭ ਤੋਂ ਸਿਆਣੇ ਸੁਲਝੇ ਹੋਏ ਮਾਈਂਡਸ ਜੁੜੇ ਹੋਏ ਹਨ, ਬਟ ਅੱਜ ਦੀ ਡੇਟ ਦੇ ਵਿੱਚ ਇੱਕ ਹਾਲੀਵੁੱਡ ਮੂਵੀ ਦੀ ਤਰ੍ਹਾਂ ਇਹ ਡਰਾਮਾ ਪਲੇ ਆਊਟ ਹੋ ਰਿਹਾ ਹੈ। ਰਿਗਾਰਡਲੈਸ ਆਫ ਦੈਟ, ਜਿਨ ਚੀਜ਼ਾਂ ਨੂੰ ਲੈ ਕੇ ਇਹ ਕ੍ਰੋਸ ਰੋਡਸ ਸਾਰੇ ਐਕਸਪੀਰੀਅੰਸ ਕਰ ਰਹੇ ਹਨ, ਉਹ ਤਾਂ ਫਿਰ ਵੀ ਉਨੀ ਕੀ ਲਾਗੂ ਹੁੰਦੀਆਂ ਹਲੇ ਵੀ, ਈਵਨ ਬਿਫੋਰ ਆਲ ਦ ਡਰਾਮਾ ਸਟਾਰਟਡ। ਕਿੰਨੀ ਤੇਜ਼ੀ ਦੇ ਨਾਲ ਇਸ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਜਾਏ। ਮੈਂ ਅੱਜ ਹੀ ਖਬਰ ਪੜ੍ਹ ਰਹੀ ਸੀ ਕਿ ਵਾਰਫੇਅਰ ਦੇ ਵਿੱਚ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਦਿਨ ਬਰ ਦਿਨ ਜ਼ਿਆਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਅਸੀਂ ਤਾਂ ਸੋਚਦੇ ਹਾਂ ਕਿ ਡਰੋਨ ਸਟ੍ਰਾਈਕਸ, ਰਾਈਟ, ਅਸੀਂ ਕਿੰਨੀ ਕੌਨਫਲਿਕਟਸ ਦੇ ਵਿੱਚ ਵੇਖਦੇ ਹਾਂ ਡਰੋਨ ਸਟ੍ਰਾਈਕ ਬਿਨਾਂ ਕਿਸੇ ਪਾਇਲਟ ਦੇ ਇੱਕ ਡਰੋਨ ਜਾ ਕੇ ਬੰਬ ਸਿੱਟ ਸਕਦਾ ਹੈ, ਰਾਈਟ। ਹੁਣ ਤਾਂ ਟੈਕਨੋਲੋਜੀ ਇੰਨੀ ਵੀ ਵੱਧ ਗਈ ਹੈ ਕਿ ਉਸ ਡਰੋਨ ਨੂੰ ਕੰਟਰੋਲ ਕਰਨ ਲਈ ਵੀ ਇੱਕ ਆਪਰੇਟਰ ਦੀ ਲੋੜ ਨਹੀਂ ਹੈਗੀ, ਉਹਨੂੰ ਆਟੋਮੈਟਿਕਲੀ ਦੱਸਿਆ ਜਾ ਸਕਦਾ ਹੈ ਕਿ ਇਨ ਟਾਰਗੇਟਸ 'ਤੇ ਜਾ ਕੇ ਬੰਬ ਸਿੱਟਨੇ ਐਂਡ ਇਟ ਕੈਨ ਗੈਟ ਦ ਜੌਬ ਡਨ। ਪੈਰਲਲ ਚਾਈਨਾ ਦੇ ਵਿੱਚ ਅਸੈਂਸ਼ੀਅਲੀ ਰੋਬੋਟ ਕਾਪਸ ਤਿਆਰ ਕੀਤੇ ਜਾ ਰਹੇ ਹਨ, ਸਮਥਿੰਗ ਲਾਈਕ ਅ ਵਿਲ ਸਮਿਥ ਮੂਵੀ ਔਰ ਸਮਥਿੰਗ, ਆਈ ਰੋਬੋਟ ਆਈ ਥਿੰਕ ਇਟ ਵਾਜ਼। ਸੋ ਇਹੋ ਜਿਹੀ ਚੀਜ਼ਾਂ ਅਸੀਂ ਜਦੋਂ ਪੌਪ ਕਲਚਰ ਵਿੱਚ ਵੇਖਦੇ ਹਾਂ ਐਂਡ ਦੈਨ ਰੀਅਲ ਲਾਈਫ ਉਹਨਾਂ ਦੀ ਐਪਲੀਕੇਸ਼ਨ ਵੇਖਦੇ ਹਾਂ, ਜਸਟ ਐਜ਼ ਅ ਮੈਟਰ ਆਫ ਓਪੀਨੀਅਨ, ਤੁਸੀਂ ਤਾਂ ਇੱਕ ਇੰਡਸਟਰੀ ਇਨਸਾਈਡਰ ਹੋ, ਤੁਹਾਡੇ ਕੀ ਵਿਚਾਰ ਹਨ ਇਸ ਟੈਕਨੋਲੋਜੀ ਦੀ ਡਿਵੈਲਪਮੈਂਟ ਨੂੰ ਲੈ ਕੇ, ਖਾਸ ਕਰਕੇ ਹੁਣ ਜਦੋਂ ਅਸੀਂ ਵੇਖ ਰਹੇ ਹਾਂ ਕਿ ਇੰਡਸਟਰੀ ਆਪ ਵੰਡੀ ਹੋਈ ਹੈ ਇਹਦੀ ਫਿਊਚਰ ਨੂੰ ਲੈ ਕੇ? ਹਾਂਜੀ, ਨਹੀਂ, ਬਹੁਤ ਵਧੀਆ ਕੁਐਸਚਨ ਅਸ਼ਮੀਤਾ ਜੀ। ਕਿ ਇਹਦੇ ਵਿੱਚ ਮੈਂ ਇੱਕ ਥੋੜ੍ਹੀ ਜਿਹੀ ਐਗਜ਼ਾਮਪਲ ਸ਼ੇਅਰ ਕਰਨੀ ਚਾਹੁੰਦਾ ਕਿ ਪੰਜਾਬੀ ਬੈਕਗਰਾਊਂਡ, ਪੰਜਾਬ ਤੋਂ ਆਪਾਂ ਹੈਗੇ ਹਾਂ ਮੋਸਟਲੀ, ਜੋ ਤੁਸੀਂ ਜਾਂ ਵਿਊਅਰਸ ਨੇ। ਅਤੇ ਇਹਦੇ ਵਿੱਚ ਜਦੋਂ ਆਪਾਂ ਪੰਜਾਬੀ ਮਿਊਜ਼ਿਕ ਜਾਂ ਆਪਣੇ ਪੰਜਾਬੀ ਮੂਵੀਜ਼ ਦੀ ਗੱਲ ਕਰਦੇ, ਆਪਾਂ ਕਈ ਵਾਰ ਦੇਖਦੇ ਹਾਂ ਕਿ ਕਿੱਦਾਂ ਦੇ ਗਾਣੇ ਆਪਾਂ ਸੁਣਦੇ ਹਾਂ ਜਾਂ ਕਿੱਦਾਂ ਦੀ ਮੂਵੀਜ਼ ਆ ਰਹੀਆਂ, ਉਹਦਾ ਕੀ ਇੰਪੈਕਟ ਪੈਂਦਾ ਹੈ ਆਪਣੀ ਯੰਗ ਜਨਰੇਸ਼ਨ 'ਤੇ। ਉਹਦਾ ਥੋੜ੍ਹਾ ਕੰਟਰਾਸਟ ਮੈਂ ਇਹਦੇ ਟੈਕਨੋਲੋਜੀ ਨਾਲ ਵੀ ਕਰਨਾ ਚਾਹੁੰਦਾ ਕਿ ਕਈ ਵਾਰ ਇਹ ਹੁੰਦਾ ਕਿ ਆਪਾਂ ਜਿਹੜੇ ਯੰਗ ਜਨਰੇਸ਼ਨ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹਦੇ ਇੰਪੈਕਟਸ ਕੀ ਹੋਣਗੇ।
ਕਈ ਵਾਰ ਯੂ ਲੁੱਕ ਐਟ ਸੋਸ਼ਲ ਮੀਡੀਆ ਫੇਕ ਨਿਊਜ਼ ਕਿ ਕਿਸੇ ਦਾ ਵੀ ਕਿਸੇ ਤਰ੍ਹਾਂ ਵੀ ਸੋਸ਼ਲ ਵੀਡੀਓ ਜਾਂ ਫੋਟੋਜ਼ ਲੈ ਕੇ ਉਹਨੂੰ ਆਲਟਰ ਕੀਤਾ ਜਾ ਰਿਹਾ ਕਿ ਨਾਰਮਲ ਪਬਲਿਕ ਨੂੰ ਨਹੀਂ ਪਤਾ ਚੱਲੇ। ਇਹਦਾ ਬਹੁਤ ਫੇਕ ਨਿਊਜ਼ ਬਹੁਤ ਵੱਡਾ ਡਾਊਨਸਾਈਡ ਹੈ AI ਦਾ। ਤੇ ਦੂਸਰਾ ਜਿੱਦਾਂ ਤੁਸੀਂ ਡਿਫੈਂਸ ਦੀ ਗੱਲ ਕੀਤੀ ਕਿ ਉਹਦੇ ਵਿੱਚ ਵੀ ਇਹਦਾ ਨੈਗੇਟਿਵਲੀ ਇੰਪੈਕਟ ਅਸੀਂ ਹੁਣੇ ਦੇਖ ਰਹੇ ਹਾਂ ਕਿ ਰਸ਼ੀਆ ਯੂਕਰੇਨ ਦੀ ਵਾਰ ਚੱਲ ਰਹੀ ਹੈ ਤੇ ਪੈਲਸਟਾਈਨ ਤੇ ਇਜ਼ਰਾਈਲ ਦੀ ਵਾਰ ਚੱਲ ਰਹੀ ਹੈ ਤੇ ਇਹਦੇ ਵਿੱਚ ਕਾਫੀ ਨੈਗੇਟਿਵ ਤਰੀਕੇ ਨਾਲ ਟੈਕਨੋਲੋਜੀ ਯੂਜ਼ ਕੀਤੀ ਜਾ ਰਹੀ ਹੈ। ਆਈ ਥਿੰਕ ਮੈਂ ਤਾਂ ਹਰ ਇੰਡਸਟਰੀ ਵਿੱਚ ਐਕਸਪਰਟ ਨਹੀਂ ਗਾ, ਪਰ ਆਪਾਂ ਨੂੰ ਇਹ ਦੋ ਚੀਜ਼ਾਂ ਜੇ ਸੋਸ਼ਲ ਮੀਡੀਆ ਜਾਂ ਫੇਕ ਨਿਊਜ਼ ਨੂੰ ਦੇਖਿਆ ਜਾਵੇ ਜਾਂ ਜੋ ਵਾਰ ਉਹਦੇ ਵਿੱਚ ਇਹਦੀ ਯੂਜ਼ ਨੈਗੇਟਿਵਲੀ ਕੀਤੀ ਜਾਵੇ ਤਾਂ ਕਾਫੀ ਡੈਮੇਜ ਹੋ ਸਕਦਾ ਹਿਊਮੈਨਿਟੀ ਦੇ ਲਈ। ਜੀ ਆਈ ਮੀਨ ਤੁਸੀਂ ਤਾਂ ਇੱਕ ਇਹੋ ਜਿਹੀ ਚੀਜ਼ ਦਾ ਜ਼ਿਕਰ ਕੀਤਾ ਹੈ ਜੋ ਹਾਈ ਲੈਵਲ 'ਤੇ ਲੋਕ ਕੰਸੀਡਰ ਵੀ ਨਹੀਂ ਕਰ ਰਹੇ, ਬਿਕੋਜ਼ ਅਸੀਂ ਇੰਨੇ ਇੰਨੇ ਸੁਣ ਹੋ ਚੁੱਕੇ ਹਾਂ ਫੇਕ ਨਿਊਜ਼ ਲਫ਼ਜ਼ ਸੁਣ ਕੇ ਕਿ ਅੱਜ ਦੀ ਡੇਟ ਦੇ ਵਿੱਚ ਜਦੋਂ ਫੇਕ ਨਿਊਜ਼ ਨੂੰ ਇੱਕ ਬਿਲਕੁਲ ਨਵਾਂ ਤੁਸੀਂ ਕਹਿ ਲਓ ਰੂਪ ਦਿੱਤਾ ਜਾ ਰਿਹਾ ਹੈ, ਲੋਕੀ ਤਾਂ ਉਸ ਚੀਜ਼ ਦੇ ਨਾਲ ਜਾਣਕਾਰ ਵੀ ਨਹੀਂ ਹੈਗੇ। ਕਦੀ ਤਾਂ ਫੇਕ ਨਿਊਜ਼ ਸਿਰਫ ਇੱਕ ਗਲਤ ਹੈਡਲਾਈਨ ਜਾਂ ਗਲਤ ਟਵੀਟ ਹੁੰਦੀ ਸੀ, ਅੱਜ ਦੀ ਡੇਟ ਦੇ ਵਿੱਚ ਫੇਕ ਨਿਊਜ਼ ਮਤਲਬ ਪੂਰੇ ਬੰਦੇ ਦੀ ਨਕਲ ਆਰਟੀਫਿਸ਼ਲੀ ਰੀਕ੍ਰੀਏਟ ਕਰਕੇ ਇਹ ਲੱਗਦਾ ਹੈ ਕਿ ਉਹ ਬੰਦਾ ਸੱਚਮੁੱਚ ਤੁਹਾਨੂੰ ਕੁਝ ਕਹਿ ਰਿਹਾ ਹੈ ਵੀਡੀਓ ਵਿੱਚ। ਇੰਨੀ ਉਹ ਟੈਕਨੋਲੋਜੀ ਅੱਗੇ ਵੱਧ ਚੁੱਕੀ ਹੈ ਐਂਡ ਦਿਸ ਇਜ਼ ਐਬਸੋਲੂਟਲੀ ਅ ਕੰਸਰਨ, ਖਾਸ ਕਰਕੇ ਅਗਰ ਅਸੀਂ ਅਗਲੇ ਸਾਲ ਦੇ ਇਲੈਕਸ਼ਨਸ ਵੱਲ ਵੇਖਦੇ ਹਾਂ। I mean, no doubt, you would think ਕਿ ਇਸ ਟੈਕਨੋਲੋਜੀ ਦੀ ਐਡਵਾਂਸਮੈਂਟ ਉੱਤੇ politically speaking ਸਾਡੇ ਗਵਰਨਮੈਂਟ ਵੱਲੋਂ ਜ਼ਿਆਦਾ ਰੈਗੂਲੇਸ਼ਨਸ ਜਾਂ ਜ਼ਿਆਦਾ ਤੇਜ਼ੀ ਦੇ ਨਾਲ ਰਿਸਟ੍ਰਿਕਸ਼ਨਸ ਪਾਉਣ ਦੀ ਐਫਰਟਸ ਹੋਣੀਆਂ ਚਾਹੀਦੀਆਂ, ਕੰਸੀਡਰਿੰਗ ਕਿ ਅਗਲੇ ਸਾਲ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਇਹ ਟੈਕਨੋਲੋਜੀ ਗਲਤ ਤਰੀਕੇ ਦੇ ਨਾਲ ਵਰਤੀ ਜਾ ਸਕਦੀ ਹੈ। ਬਟ ਵੀ ਡੋਂਟ ਸੀ ਦੈਟ। ਕੀ ਤੁਹਾਨੂੰ ਲੱਗਦਾ ਕਿ ਗਵਰਨਮੈਂਟ ਦਾ ਕੋਈ ਇੰਟਰਸਟ ਹੋਣਾ ਚਾਹੀਦਾ ਹੈ ਇਸ ਟੈਕਨੋਲੋਜੀ ਨੂੰ ਰੈਗੂਲੇਟ ਕਰਨ ਲਈ ਜਾਂ ਨਾ ਕਰਨ ਲਈ? ਹਾਂਜੀ ਡੈਫੀਨਿਟਲੀ ਆਈ ਥਿੰਕ ਗਲੋਬਲੀ ਕਿਉਂਕਿ ਲਿਮਿਟੇਸ਼ਨ ਨਹੀਂ ਗੀ US ਦੀ ਜਾਂ ਯੂਰਪ ਦੀ ਜਾਂ ਏਸ਼ੀਆ ਵਨ ਵੀ ਲੁੱਕ ਐਟ ਗਲੋਬਲੀ ਤੇ ਸਾਰੇ ਆਈ ਥਿੰਕ ਪ੍ਰਾਈਵੇਟ ਸੈਕਟਰ ਐਂਡ ਗਵਰਨਮੈਂਟ ਸੈਕਟਰ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਇੱਕ ਸੈਗਮੈਂਟ ਦੇ ਵਿੱਚ ਕਿ ਉਹਨਾਂ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਚਾਹੀਦਾ, ਪਰ ਅਜੇ ਤੱਕ ਲੱਗ ਰਿਹਾ ਹੈ ਕਿ ਜਿੱਦਾਂ ਦੀ ਐਡਵਾਂਸਮੈਂਟ ਰੈਗੂਲੇਸ਼ਨਸ ਬਾਰੇ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਪਾ ਰਹੀਆਂ ਕਿ ਕਿੱਦਾਂ ਇਹਨੂੰ ਰੈਗੂਲੇਟ ਕੀਤਾ ਜਾਵੇ, ਕਿਉਂਕਿ ਟੈਕਨੋਲੋਜੀ ਦੀ ਐਡਵਾਂਸਮੈਂਟ ਆ ਉਹ ਬਹੁਤ ਫਾਸਟ ਤਰੀਕੇ ਨਾਲ ਵਧ ਰਹੀ ਹੈ ਤੇ ਇਹਦੇ ਬਾਰੇ ਜਾਣਕਾਰੀ ਜਾਂ ਜੋ ਰੈਗੂਲੇਸ਼ਨਸ ਜਾਂ ਗਾਰਡ ਰੇਲਸ ਪਾਉਣੀਆਂ ਚਾਹੀਦੀਆਂ ਉਨੀ ਰਫਤਾਰ ਨਾਲ ਇਹਦੇ ਨਾਲ ਕੀਪ ਅਪ ਨਹੀਂ ਕਰ ਪਾ ਰਹੀਆਂ। ਮੈਨੂੰ ਲੱਗਦਾ ਇਹੀ ਮੇਜਰ ਕੌਨਫਲਿਕਟ ਦਾ ਰੀਜ਼ਨ ਹੋ ਸਕਦਾ ਸੈਮ ਆਲਟਮੈਨ ਵਰਸਸ ਦ ਬੋਰਡ ਆਫ OpenAI ਨੂੰ ਲੈ ਕੇ। Yeah, I mean, it's really interesting times ahead. Inderjeet ji, always a pleasure to have you. I know once again his situation da koi resolution nahi asi hale tak vekh rahe, but if you had to give some educated guess कि किस तरह ये play out होएगी, खास करके Sam Altman ਦੇ future ਨੂੰ ਲੈ ਕੇ ਕੀ ਤੁਹਾਡਾ ਤੁਹਾਡਾ ਖਿਆਲ ਹੈ ਕਿ how will everything play out? ਬਹੁਤ ਵਧੀਆ ਕੁਐਸਚਨ ਪੁੱਛੇ। ਇਹ ਮੈਨੂੰ ਮੈਂ ਆਨਸਰ ਨਹੀਂ ਕਰ ਸਕਦਾ because there are so many different scenarios, right? Yeah. We're talking about Sam Altman could come as a board member. Yeah. They could bring a guy ex Salesforce to the director of the board. He could come as the CEO. Everything's the same, or the whole gang will go to Microsoft. ਇਹ ਤਾਂ ਵਕਤ ਹੀ ਦੱਸ ਪਾਏਗਾ ਕਿ ਐਂਡ ਤੇ ਕੀ ਹੋਏਗਾ, ਬਟ ਹੁਣ ਆਪਾਂ ਦੇਖਦੇ ਹਾਂ ਕਿ ਕਿੱਦਾਂ ਦੀਆਂ ਅਪਡੇਟਸ ਆਉਂਦੀਆਂ ਨੇ ਐਂਡ ਵੇਟ ਅੰਟਿਲ ਦਿਸ ਹੋਲ ਡਰਾਮਾ ਇਜ਼ ਓਵਰ। ਇਟਸ ਮੈਂ ਮਮ ਨਾਲ ਗੱਲ ਕਰ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਕਿ ਜਿਹੜੇ ਉਹਨਾਂ ਦੇ ਡਰਾਮਾਜ਼ ਹੁੰਦੇ ਨੇ TV ਤੇ ਆਪਣੇ ਚੈਨਲ ਤੇ ਉਹ ਜ਼ਿਆਦਾ ਇੰਟਰਸਟਿੰਗ ਹੋ ਰਹੇ ਨੇ, ਪਰ ਇਹ ਜ਼ਿਆਦਾ ਟੈਕ ਵਰਲਡ ਦਾ ਡਰਾਮਾ ਦੇਖਾਂਗੇ ਕਿੱਦਾਂ ਅਨਫੋਲਡ ਹੋਏਗਾ। I mean, I have to disagree with one thing, Inderjeet ji. There's no going back, right? Agar unnu reinstall bhi kar de, things will never be the same. I mean, eho ja darwaja hun puri tarah khul chukya hai कि ਹੁਣ ਇਹਨੂੰ ਬੰਦ ਨਹੀਂ ਕੀਤਾ ਜਾ ਸਕਦਾ। So no doubt things will definitely change. Let's just see ਕਿ hopefully ਸੁਧਾਰ ਲਈ betterment ਲਈ change ਹੋਣਗੀਆਂ। But in any case, always a pleasure to have you, Inderjeet Singh ji, from Texas, technology expert. Have a good rest of your evening, Inderjeet ji. Sat Sri Akal. Sat Sri Akal. जी
So once again, ਕੋਈ ਹਲੇ ਡੈਫੀਨਿਟ ਅਨਾਊਂਸਮੈਂਟਸ ਨਹੀਂ ਕੀਤੀਆਂ ਗਈਆਂ। ਆਫ ਕੋਰਸ ਜਿਸ ਤਰ੍ਹਾਂ ਸਟੋਰੀ ਡਿਵੈਲਪ ਹੁੰਦੀ ਹੈ ਤੁਹਾਡੇ ਨਾਲ ਅਸੀਂ ਸਾਰੀ ਅਪਡੇਟਸ ਸ਼ੇਅਰ ਕਰਦੇ ਰਵਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨਸ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com। ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।